ਆ ਪਰ ਅਸੀਂ ਚਾਹੁੰਦੇ ਆ ਕਿ ਇਹਨੂੰ ਇਨਸਾਫ ਮਿਲੇ ਤੇ ਇਹਨਾਂ ਨੂੰ ਜਿਹੜੇ ਲੋਕ ਆ ਮੁੰਡਾ ਵਿਆਹ ਕਰਾ ਕੇ ਮੈਰਿਜ ਰਜਿਸਟਰ ਕਰਾਉਣ ਤੋਂ ਬਗੈਰ ਭੱਜ ਜਾਂਦਾ ਆ ਇੱਕ ਫਰਾਡ ਹੈ 420 ਕੀਤੀ ਇਹਨਾਂ ਨੇ ਉਹਦੇ ਵੀ ਤਾਂ ਮੈਂ ਤਾਂ ਕਿਹਾ ਕਿ ਲਾਟ ਹੈ ਤਾਂ ਪਰ अगली कॉल प्लीज लानता पाओ जिस चंगे हो जिस किसी समाज की धी को अपनी धी बनाओ जो तुम इंसानियत पंजाबियत की गल करते तो पंजाबियत असली ये है अच्छा अगली कॉल प्लीज हाँ जी बाजी साहब मैं स्वीडन रहता सीगा तो मैं बंदे नु जानदा इनां नु तू जानदे बंदे केहो जे ने बेशर्म लोग बस मैं तुम हो मेरे बस साहब फुल बगल करो जी नाल प्लीज मनदीप है तुसी कोई वकील कीता कि नहीं करया हूं जी मनदीप तुसी अपने मनदीप कहता है अमन कोई वकील कीता नहीं सर सारा कुछ वही कर रहे ने जो इस लड़की 15-20 हजार रुपया भेज देवे ते वकील दे देवे कल वकील जाके केस लड़े ਜਾ ਨੁਕਸਾਨ ਕੀਤਾ ਮੈਂ ਕਿਸੇ ਦਾ ਜਾਂ ਭਲਾ ਕੀਤਾ ਸੀ ਕਾਲ ਕਰੋ ਆਓ ਇਸ ਕੁੜੀ ਨੂੰ ਇਨਸਾਫ ਦਿਓ ਇਹਦੀ ਮਾਂ ਮਰ ਚੁੱਕੀ ਹੈ ਵਿਆਹ ਤੋਂ ਬਾਅਦ ਕਮਾਲ ਦੀ ਗੱਲ ਹੈ ਪੇ ਵੀ ਮਰ ਗਿਆ ਕੁੜੀ ਤਹਾਂ ਮਾਰ ਕੇ ਰੋ ਰਹੀ ਹੈ ਸੋ ਕੁੜੀ ਜਿਹੜੀ ਹੈ 15 ਹਜ਼ਾਰ ਤੇ ਨੌਕਰੀ ਕਰ ਰਹੀ ਹੈ ਅੱਗਾ ਨਾ ਪਿੱਛਾ ਨਾ ਕੁੜੀ ਦਾ ਸੱਸ ਸਹੁਰਾ ਨਾ ਔਰ ਸਹੁਰਾ ਕਹਿ ਰਿਹਾ ਹੈ ਕਿ ਅਸੀਂ ਤਾਂ ਕੋਰਟ ਵਿੱਚ ਕਚਹਿਰੀ 'ਚ ਆਰਡਰ ਰਾਜੀਨਾਮਾ ਕਰ ਰਹੇ ਹਾਂ ਤੁਹਾਨੂੰ ਸ਼ਰਮ ਚਾਹੀਦੀ ਆ ਇਹਦੀ ਫੋਟੋ ਵੱਡੀ ਕਰਕੇ ਲਾਓ ਇਸ ਬਗਿਆੜ ਦੀ ਸੋ ਸਰ ਮੈਨੂੰ ਲਾਈਨ ਨਾ ਦਿਓ ਪਲੀਜ਼ ਚੋਂਦੀ ਕਿੰਨੀ ਗੱਲ ਦੇ ਨਾਲ ਉਹਨਾਂ ਦੇ ਸਾਰੀ ਕਿੰਨੀ ਉਹਨਾਂ ਦੀ ਬੇਇੱਜ਼ਤੀ ਹੋ ਰਹੀ ਹੈ ਤੇ ਕਿੰਨਾ ਕੀ ਹੁਣ ਉਹਨਾਂ ਦੇ ਨਾਲ ਹੋਣਾ ਇਹ ਤਾਂ ਵਾਹਿਗੁਰੂ ਹੀ ਜਾਣਦਾ ਹੈ ਬਟ ਮੈਂ ਇਹਨੂੰ $100 ਭੇਜ ਜੀ ਮੈਨੂੰ ਇਹਨਾਂ ਦਾ ਨੰਬਰ ਦੇ ਦਿਓ ਅੱਛਾ ਮਾਤਾ ਜੀ ਤੁਸੀਂ ਦੱਸੋ ਮੈਨੂੰ ਸੱਚ ਦੱਸਿਓ ਜਿੱਤੇ ਮੈਂ ਗਲਤ ਸਮ ਗਲਤ ਕਰਾਂ ਕਿਤੇ ਤਾਂ ਨਹੀਂ ਕਿ ਮੈਂ ਅੱਜ ਕੁਝ ਹਾਈਪਰ ਹੋ ਕੇ ਕੁਝ ਗਲਤ ਬੋਲ ਦਿੱਤਾ ਨੋ ਨੋ ਨੈਵਰ ਐਵਰ ਨੋ ਬਿਲਕੁਲ ਤੇ ਇਹ ਨੂੰ ਤਾਂ ਇਨਕਲਾਬ ਕਹਿੰਦੇ ਆ ਬੇਗੁਰੂ ਉਹਨਾਂ ਕੀ ਗੁੱਸਾ ਕਰਦੇ ਆ ਕੋਈ ਕੋਈ ਹੋਊਗਾ ਤੇ ਚੱਕੂਗਾ ਕਿਸੇ ਨੇ ਕਿਸੇ ਨੇ ਤੇ ਜੇ ਭਗਤ ਸਿੰਘ ਨਹੀਂ ਇਹ ਮੋਰੇ ਹੁੰਦਾ ਤੇ ਅੱਜ ਤੱਕ ਆਪਾਂ ਆਜ਼ਾਦ ਹੁੰਦੇ ਨਹੀਂ ਹੁੰਦੇ ਤੁਸੀਂ ਹੋਏ ਚੱਕਣ ਚੱਕੇ ਲੋਕਾਂ ਨੇ ਤਾਂ ਮਾੜੇ ਕਹਿਣਾ ਜੀ ਬਸੀ ਸਾਹਿਬ ਸਕਰੀਨ ਦੇ ਉੱਤੇ ਆਪਾਂ ਇੱਕ ਗੱਲ ਆਪਣਾ ਸਲੋਗਨ ਲਿਖਿਆ ਹੁੰਦਾ ਅਸੀਂ ਲੋਕਾਂ ਦੀ ਪਬਲਿਕ ਵੀ ਲੈਣੀ ਚਾਹਾਂਗੇ ਪਬਲਿਕ ਵੀ ਨੇ ਬਸ ਸਾਨੂੰ ਕਾਲਰ ਕਾਲ ਦਿਓ ਸੋ ਸਭ ਕਾਲ ਦਿਓ ਪਲੀਜ਼ ਫੋਰਨ अमन कुड़ी कहना चाहूंगा जे तेन कोई भी हेल्प की लोड़ है मैं तेरा भरा बनूंगा मैं इतने अमरीका रहना है हेवर्ड जो तेन हेल्प की लोड़ है बासी साहब इन मेरा नंबर दे दो मैं तेरी करूंगा भरा बन के दिलों तेन अमन जिंदगी मां नी तेरे पे नी ते दुनिया च बैठे लोग तेरे भैन भरा तेरे मां पे तेरे भरा बन रहे ने तू लकी है बेटा थैंक्स करो थैंक्स करो अमन थैंक्स कर कर भैणे मैं हैगा बैठा आ तेरा भरा भावे खून दा रिश्ता नहीं पंजाबीयत दा जरूर है मैं हैगा कुछ चीज दी लोड़ है तू अपने भरा नु दस दे जी थैंक यू सो मच अमन थैंक्स करो बेटा हां जी थैंक यू सर ओके नेक्स्ट कॉल प्लीज नंबर 3 कॉलर प्रोसीड करो हां जी बासी साहब सत श्री अकाल जी बासम मैं अमन भैण नु कहना है भी तुसी बहुत धक्के खादे असली जगह है तुसी होना है जे ए बासी साहब दा दा हल करनगे अमन भैन जिम्मे
बेचारी कुआरी कुड़ी जिहड़ी है और अणव्याही सी कुड़ी जिहड़ी है हुण किवें कह सकदे आ कि हुण दाग लग गया है हुण जो ब्याह कराओगी दसना पऊगा मैं ब्याही आ पर असीं चाहुंदे आ कि इहनूं इंसाफ मिले ते इहनां नूं जिहड़े लोक आ मुंडा ब्याह करा के मैरिज रजिस्टर कराउण तों बगैर भज जांदा आ एक फ्रॉड है 420 कीती है इहनां ने अगली कॉल प्लीज लानत पाओ जिस चंगे हो जिस किसी समाज की धी अपनी धी बनाओ जो इंसानियत पंजाबी की गल करते तो पंजाबी असली ये अगली कॉल प्लीज हाँ जी बाकी साहब मैं स्वीडन रहिंदा सीगा ते मैं बंदियां नूं जानदा इन्हां नूं तू जानदे बंदे किहो जिहे ने बेशर्म लोग बंदे जमा सिरे दे फ्रॉड बंदे आ सिरे दे ठग बंदे आ उच्ची बोलो थोड़ी जिही दस्सो इन्हां बारे सिरे दे ठग बंदे आ जी सिरे दे फ्रॉड बंदे आ लोकां तों उठ के 200 रुपया दिहाड़ी कंपनी तों लै के इह ते बंदे गां 30-30 डालरां ते बंदे भेजदे हुंदे सीगे दारू बेचदे सी दो नंबर ते जिहड़ा जज जिहड़ा बंदा डिपोर्ट करिआ इन्हां दा कज़न जिंदगी बर्बाद की कुड़ी की इज्जत लुटी आ 15 लाख रुपये देकर बाहर देशों में जाके ब्याह करा के भेजा जितों तक मैनू याद है मुंडे ने स्वीडन भी किसी गोरी नूं पैसे दे के पेपर लैण की कोशिश की बेशर्म है सानू कह रहा कि मैं तो ब्याह ही नहीं गा बेशर्म दे बच्चे की नाम है मैं ना भुल गया साहब प्रभदीप सानू कह रहे की कह रहे शर्म चाहिदी है अपने प्रभ तुसीं कित्थे लुक जाओगे तां लुकण नहीं देवांगे असीं बस शो तुहानू बाहर कढ के लियावेगा जिस तरह खुड दे विच्चों सप कढ़िया जांदा जां चूहा कढ़िया जांदा तुसीं चूही हो तुहानू असीं बाहर कढ रहे हां हां जी अगली कॉल प्लीज मिस्टर मार्केट गो अहेड की कहना चाहते हो हां जी अमन जी जे मैं किसी चीज दी तुहानू प्रेशर पाउंदा जां किसी तरह तुसीं इन्हां नाल बातचीत कॉन्टैक्ट रखियो हुण देखो जी किन्नी इहदी रब दी भैण नूं शर्म आई ਆਪਦੀ ਭਰਜਾਈ ਦਾ ਡਿਵੋਰਸ ਵੀ ਨਾ ਕਰਾ ਰਹੀ ਹੈ ਦੇਖੋ ਮੈਂ ਕੱਲ ਡੇਟ ਤੇ ਜਾਣਾ ਜੇ ਉਹਨੂੰ ਆਪ ਨੂੰ ਸ਼ਰਮ ਨਹੀਂ ਤਾਂ ਤੇਰਾ ਘਰਵਾਲਾ ਛੱਡ ਦੇ ਜਾਂ ਦੂਜਾ ਛੱਡ ਦੇ ਅੰਗਰੇਜ਼ ਨੂੰ ਵੱਡੇ ਨੂੰ ਫਿਰ ਪਤਾ ਲੱਗਦਾ ਕੀ ਭਾਵਾਂ ਦੀ ਹੁੰਦੀ ਆ ਉਹ ਕਹਿੰਦੇ ਕੋ ਡੇਟ ਹੈ ਸਾਡੀ ਕੱਲ ਨੂੰ ਇਹਨਾਂ ਦੀ ਅਮਨ ਬਲਕ ਉਹਨਾਂ ਇਸ ਚੀਜ਼ ਦਾ ਵੀ ਕਿਉਂਕਿ ਹੁਣ ਤੇਰੇ ਤੇ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਪਾਉਣਗੇ ਸਿੱਧਾ ਤੂੰ ਬਾਸੀ ਸਾਹਿਬ ਨਾਲ ਆਫਿਸ ਨਾਲ ਕੰਟੈਕਟ ਰੱਖੀ ਇਹਨੂੰ ਕਿਸੇ ਤਰ੍ਹਾਂ ਦਾ ਪਾ ਨਹੀਂ ਸਕਦਾ ਪੁਲਿਸ ਹੋਵੇ ਕੋਈ ਕ੍ਰਿਟੀਕਲ ਹੋਵੇ ਕੋਈ ਤਰ੍ਹਾਂ ਪਾ ਨਹੀਂ ਸਕਦਾ ਜਿੰਨਾ ਚਿਰ ਇਹਨਾਂ ਲਿੰਕ ਰੱਖੇਗੀ ਉਹ ਯਾਦ ਰਹੇਗੀ ਕਿਸੇ ਚੀਜ਼ ਦੀ ਹੈਲਪ ਦੀ ਲੋੜ ਆ ਐਨੀ ਟਾਈਮ ਕਾਲ ਕਰੀਏ ਫਿਰ ਤੈਨੂੰ ਪੈਸੇ ਪੱਖੇ ਹੋਰ ਪੱਖੇ ਵੀ ਕਹੋਗੇ ਕਿਉਂਕਿ ਇਹਦੀ ਭੈਣ ਨਾਲ ਵੀ ਕੰਟੈਕਟ ਕਰੀ ਉਹ ਬੜੇ ਚਾਅ ਨਾਲ ਕਹਿ ਰਹੀ ਹੈ ਵੀ ਕੱਲ ਨੂੰ ਕੋਰਟ ਦੀ ਡੇਟ ਆ ਜੀ ਇਹਨਾਂ ਦੀ ਡਿਵੋਰਸ ਹੋਣਾ ਡਿਵੋਰਸ ਉੱਤੇ ਕੋਈ ਲੱਡੂ ਬੱਚੇ ਜਾਣਾ ਸੀ ਇਹਨਾਂ ਨੇ ਕਿੰਨੀ ਸ਼ਰਮ ਵਾਲੀ ਗੱਲ ਹੈ ਟੱਬਰ ਨੂੰ ਖੁਦ ਮੁੰਡੇ ਵੀ ਭੈਣ ਵਾਲੀ ਭਰਜਾਈ ਦਾ ਡਿਵੋਰਸ ਕਰਾ ਰਹੀ ਹੈ ਦੇਖੋ ਜੀ ਕਿੰਨੀ ਸ਼ਰਮ ਵਾਲੀ ਗੱਲ ਹੈ ਦੇਖੋ ਟੱਬਰ ਲਾਹਣ ਤਾਂ ਬਣ ਜਾਂਦੇ ਆ ਕਿੱਤੇ ਬੰਦੇ ਹੁੰਦੇ ਸਾਡੀ ਭੈਣਾਂ ਲਾਹਣ ਤਾਂ ਬਣ ਇਹਦੇ ਪਿੰਡ ਕਿਹੜੇ ਸਾਰਾ ਪਿੰਡ ਕਿਹੜਾ ਹੈ ਆਪਣੇ ਅਮਨ ਇਹ ਜਿਹੜੀ ਤੇਰੀ ਨਨਾਣ ਸੀਗੀ ਜੱਜ ਸਾਨੂੰ ਜੋ ਵੀ ਸਟੇਟਮੈਂਟ ਦੇਣੀ ਆ ਤਾਂ ਮੈਂ ਬਿਲਕੁਲ ਰਾਜੀ ਨਹੀਂ ਮੈਂ ਆਪਦੀ ਫਾਈਟ ਕਰਨਾ ਕਿ ਮਨਦੀਪ ਹਰ ਚੀਜ਼ ਮਿਲੂਗੀ ਕਿਉਂਕਿ ਅੱਜ ਤੇਰੇ ਭਾਈ ਭੈਣ ਸਾਰੇ ਤੇਰੇ ਬਰਾਬਰ ਖੜਦੇ ਆ
ਕਿਉਂਕਿ ਤੈਨੂੰ ਮੌਨ ਸਪੋਰਟ ਦੀ ਲੋੜ ਹੈ ਤਾਂ ਅੱਜ ਖੜੇ ਹਾਂ ਤੇਰੇ ਨਾਲ ਥੈਂਕ ਯੂ ਸੋ ਮਚ ਇਹ ਕੰਮ ਕਰ ਗਈ ਮਨਦੀਪ ਤੁਸੀਂ ਓਕੇ ਅਮਨ ਜਿਹੜੀ ਮਨਦੀਪ ਹੈ ਕਿੱਥੇ ਗਈ ਹੋਈ ਹੈ ਤੁਹਾਨੂੰ ਦੁਬਾਰੇ ਮੈਂ ਲਾਈਨ ਤੇ ਲੈ ਕੇ ਆਵਾਂਗਾ ਪਲੀਜ਼ ਲਾਈਨ ਨਾ ਕੱਟੋ ਤੁਸੀਂ ਇਹੋ ਜਿਹਾ ਮੇਰੇ ਮੂੰਹੋਂ ਕੁਝ ਹੋਰ ਸੁਣੋਗੇ ਭੈਣ ਜੀ ਕਿ ਤੁਸੀਂ ਇੰਨੇ ਬਿਸ਼ਰਮਾ ਦਾ ਟੱਬਰ ਹੋ ਪਤਾ ਨਹੀਂ ਕਿਵੇਂ ਤੁਹਾਨੂੰ ਰਾਤ ਨੂੰ ਨੀਂਦ ਕਿਵੇਂ ਆ ਜਾਂਦਾ ਤੁਸੀਂ ਭੋਰੀ ਭਾਰੀ ਮਲੂਕ ਮੇਰੇ ਨਾਲ ਵੀ ਛੋਟੀ ਹੋ ਜੇ 26 ਸਾਲਾਂ ਦੀ ਗੁੱਡੀ ਆ ਉਹ ਅੱਜ ਜੌਬ ਕਰਕੇ ਆਪਦਾ ਢਿੱਡ ਆਪ ਭਰ ਰਹੀ ਆ ਤੇ ਤੁਸੀਂ ਮੱਲਾਂ ਵਰਗੇ 8-9 ਜਾਣੇ ਸਾਰੇ ਟੱਬਰ ਨੇ ਕੀਤਾ ਇੱਕ ਆ ਮੈਂ ਦੁਆ ਕਰੂੰਗਾ ਕਦੇ ਨਾ ਕਦੇ ਤੁਸੀਂ ਇਹੋ ਜਿਹੀ ਮੁਸ਼ਕਲ ਦੇ ਵਿੱਚ ਜ਼ਰੂਰ ਫਸੋ ਤੁਹਾਡੀਆਂ ਧੀਆਂ ਭੈਣਾਂ ਸਾਰੀਆਂ ਰਾਜ਼ੀ ਖੁਸ਼ੀ ਰਹਿਣ ਪਰ ਮੈਂ ਤੁਸੀਂ ਪਰਸਨਲੀ ਜਿਹੜੇ ਬੰਦੇ ਇਨਵੋਲਵ ਹੋ ਨਾ ਤੁਸੀਂ ਕਦੇ ਇਹੋ ਜਿਹੀ ਗੰਭੀਰ ਸਮੱਸਿਆ ਦੇ ਵਿੱਚ ਫਸੋ ਤੁਹਾਨੂੰ ਦੁੱਖ ਦਰਦ ਤਕਲੀਫ ਇੰਨੀ ਜ਼ਿਆਦਾ ਹੋਵੇ ਪਰ ਤੁਹਾਡਾ ਤੁਸੀਂ ਵੀ ਆਪਦਾ ਆਪ ਆਪੇ ਹੀ ਸੰਭਾਲਣਾ ਪਵੇ ਤੁਸੀਂ ਕਿਸੇ ਦੀ ਮਨੁੱਖੜੀ ਬੱਚੀ ਨੂੰ ਇੱਦਾਂ ਕਰ ਰਹੇ ਹੋ ਸਾਰੇ ਜਣੇ ਸ਼ਰਮ ਨਹੀਂ ਆਉਂਦੀ ਤੁਹਾਨੂੰ ਰੋਟੀ ਤੁਹਾਡੇ ਹਜ਼ਮ ਹੋ ਜਾਂਦੀ ਕਿ ਗੋਲੀ ਗੋਲੀ ਚੱਲਦੀ ਤੁਹਾਡੀ ਮੈਂ ਮਨਦੀਪ ਲਾਈਨ ਤੇ ਮਨਦੀਪ 4 ਨੰਬਰ ਤੇ ਜੀ ਮਨਦੀਪ ਤੇਰੀ ਸ਼ਰਮ ਨਹੀਂ ਆ ਰਹੀ ਮਨਦੀਪ ਤੁਸੀਂ ਕਹਿ ਰਹੇ ਕੱਲ ਨੂੰ ਜੇ ਡਿਵੋਰਸ ਹੋਣਾ ਸਭ ਤੋਂ ਵੱਡੀ ਦੋਸ਼ੀ ਇਸ ਕੇਸ ਦੇ ਵਿੱਚ ਇਹ ਆ ਕਿਉਂਕਿ ਇਹ ਪੰਜਾਬ ਬੈਠੀ ਆ ਇਹ ਇਹਨੂੰ ਬੱਚੀ ਨੂੰ ਭਰਮਾ ਰਹੀ ਆ ਇਹਨੂੰ ਫੋਟੋ ਲਾਓ ਦੀ ਪਿਕਚਰ ਲਾਓ ਦੀ ਇਹਦੀ ਫੋਟੋ ਕਿੱਥੇ ਇਹਦੀ ਲੋਕਾਂ ਨੂੰ ਦਿਖਾਓ ਕਿ ਇਹ ਮਨਦੀਪ ਹੈ ਬਿਸ਼ਰਮ ਐਸੀ ਔਰਤ ਹੈ ਜਿਹੜੀ ਕਹਿ ਰਹੀ ਕੱਲ ਡਿਵੋਰਸ ਹੋ ਰਿਹਾ ਕੱਲ ਡਿਵੋਰਸ ਹੋ ਰਿਹਾ ਸ਼ੇਮ ਫਾਰ ਯੂ ਮਨਦੀਪ ਸ਼ੇਮ ਤੇਰੇ ਮਾਂ ਵੀ ਆ ਤੇਰੇ ਪੇ ਵੀ ਹੈ ਤੇਰਾ ਭਰਾ ਵੀ ਹੈ ਤੇਰੇ ਘਰ ਵਾਲਾ ਵੀ ਹੈ ਤੇਰੇ ਸ਼ਰਮ ਨਹੀਂ ਆ ਰਹੀ ਕਿ ਜਿਹੜੀ ਕੁੜੀ ਦੇ ਮਾਂ ਵੀ ਮਰ ਗਈ ਜਾਂ ਫਿਰ ਮਰ ਗਿਆ ਮਨਦੀਪ ਦੇ ਘਰ ਵਾਲੇ ਨੂੰ ਲੈ ਕੇ ਆਉਣਾ ਆਪਣੇ ਗੁੱਡੀ ਨਾਲੇ ਇਹਦੀ ਮਨਦੀਪ ਦੀ ਫੋਟੋ ਭੇਜੋ ਆਉਣ ਨੰਬਰ ਚਾਹੇ ਸਿੰਘ ਰਿਲੀਜ਼ ਕਰ ਦਿਓ ਕਿਉਂਕਿ ਕਸੂਰ ਨਹੀਂ ਗਾ ਨਰਮਨ ਸਿੰਘ ਨੂੰ ਰਿਲੀਜ਼ ਕਰ ਨਰਮਨ ਸਿੰਘ ਅਸੀਂ ਤੁਹਾਡੇ ਤੋਂ ਆਗਿਆ ਲੈਂਦੇ ਹਾਂ ਔਰ ਤੁਸੀਂ ਬੇਕਸੂਰ ਹੋ ਔਰ ਇੱਕ ਨੰਦੋਈਆ ਬੇਕਸੂਰ ਹੈ ਅਸੀਂ ਸਤਿਕਾਰ ਕਰਦੇ ਹਾਂ ਥੈਂਕ ਯੂ ਸੋ ਮਚ ਅਗਲੀ ਕਾਲ ਦਿਓ ਮੈਨੂੰ ਪਲੀਜ਼ ਨੰਬਰ 2 ਕਾਲਰ ਦਿਓ ਜੀ ਨੰਬਰ 2 ਕਾਲਰ ਪ੍ਰੋਸੀਡ ਕਰੋ ਪਲੀਜ਼ ਹਾਂਜੀ ਬਾਸੀ ਸਾਹਿਬ ਬੜਾ ਹੀ ਅੱਜ ਦੁੱਖ ਦਾ ਮੁੱਦਾ ਚੱਲਿਆ ਵਾ ਇੱਕ ਕੁੜੀ ਧੀ ਵਿਚਾਰੀ ਨਾ ਇਹਦਾ ਮਾਂ ਨਾ ਪਿਓ ਆ ਆਨੰਦ ਨੂੰ ਸਰਮੋਨੀ ਚਾਹੀਦੀ ਆ ਬੜੇ ਖੁਸ਼ ਹੋ ਕੇ ਜਿਵੇਂ ਵਿਆਹ ਹੁੰਦੀ ਨਾ ਖੁਸ਼ੀ ਕਹਿੰਦੀ ਕੱਲ ਨੂੰ ਤਾਂ ਇਹਦਾ ਡਿਵੋਰਸ ਹੋ ਰਿਹਾ ਵਾ ਇੰਨੀ ਬਿਸ਼ਾਨ ਮਿੱਚੀ ਔਰਤ ਹੈ ਇਹ ਇਹਨਾਂ ਲੋਕਾਂ ਨੂੰ ਚੱਪੜੀ ਚ ਲੱਤ ਡੋਬ ਕੇ ਮਰ ਜਾਣਾ ਚਾਹੀਦਾ ਪਾਣੀ ਵਿੱਚ ਜਿਵੇਂ ਜਿਹਨੂੰ ਡੁੱਬਣ ਦੇ ਰਿਹਾ ਲੋਕਾਂ ਨੂੰ ਮੈਂ ਪੈਸਾ ਲੁੱਤੀ ਹੈ ਮੇਰੀ ਗੱਲ ਸੁਣ ਭਾਈ ਕੁੜੀਏ ਜਿਹੜੀ ਤੂੰ ਕਹਿੰਦੀ ਨਰਦੇ ਹੋ ਜਾਣ ਤੇ ਆਸ਼ ਵੀ ਅਸੀਂ ਤਾਂ ਜੀ ਫੈਮਲੀ ਨੂੰ ਰਹਿੰਦੇ ਹਾਂ ਇਹ ਇੱਕ ਮੇਂ ਮਿੱਠੂ ਰੱਖਿਆ ਹੁੰਦਾ ਨਾਲ ਫੈਮਲੀ ਦੇ ਵਿੱਚ ਵੀ ਤੂੰ ਇਹਨੂੰ ਭਰਮਾਈ ਰੱਖ ਕੁੜੀ ਨੂੰ ਡਿਵੋਰਸ ਕਰਵਾ ਲਈਏ ਪਿਆਰ ਨਾਲ ਓਏ ਕੋਈ ਬੜੇ ਖੇੜਾ ਸੰਦ ਸਾਰੀ ਨਾਲ ਸਾਰਾ ਹੀ ਕੋਈ ਤਰਪਿਆ ਹੈ ਇਹ ਕੀ ਗੱਲ ਭਰਾ ਦੇ ਕਿਉਂ ਨਹੀਂ ਆਪਣੇ ਬੋਲੋ ਹੱਟੀ ਕੁੜੀ ਜਿਹੜੀ ਤੇਰੀ ਹਮਦਰਦ ਆਪਣੇ ਰੰਗ ਲੈ ਇਹ ਖੇੜਾ ਸੰਦ ਕੁੜੀ ਹੱਥ ਦੇ ਚੜੇ ਨਾਲ ਪਾਸੀ ਨੂੰ ਫਾਲੋ ਕਰ ਕੱਲ ਨੂੰ ਕੋਰਟ ਦੇ ਵਿੱਚ ਵਕੀਲ ਭੇਜੀ ਤੂੰ ਨਾ ਜਾਈ ਕਹ ਵੀ ਕੁੜੀ ਬਿਮਾਰ ਹੋ ਬਈ ਅਸੀਂ ਡੇਟ ਤੇ ਬਿਲਕੁਲ ਵੀ ਕਰਦਾ ਨਾ ਅਸੀਂ ਲੋਕਾਂ ਨੂੰ ਅਸੀਂ ਤਾਂ ਅਸੀਂ ਇਹਨੂੰ ਪਾਵਾਂ ਜਾਣਾ ਮਨਦੀਪ ਤੁਸੀਂ ਕੋਈ ਵਕੀਲ ਕੀਤਾ ਕਿ ਨਹੀਂ ਕਰਿਆ ਜੀ ਮਨਦੀਪ ਤੁਸੀਂ ਆਪਣੇ ਮਨਦੀਪ ਕਹਿਤਾ ਅਮਨ ਕੋਈ ਵਕੀਲ ਕੀਤਾ ਨਹੀਂ ਸਰ ਸਾਰਾ ਕੁਛ ਉਹੀ ਕਰ ਰਹੇ ਨੇ ਜੋ ਇਸ ਲੜਕੀ ਨੂੰ 15-20 ਹਜ਼ਾਰ ਰੁਪਈਆ ਭੇਜ ਦੇਵੇ ਤੇ ਵਕੀਲ ਦੇ ਦੇਵੇ ਕੱਲ ਵਕੀਲ ਜਾ ਕੇ ਕੇਸ ਲੜੇ ਤਾਂ ਕਿ ਇਹਨੂੰ ਅਸੀਂ ਇਨਸਾਫ ਦਵਾਈਏ ਕੋਈ ਐਸਾ ਪਰਿਵਾਰ ਦਾ ਮੈਂਬਰ ਕੋਈ ਐਸਾ ਦਾਨੀ ਹੈ ਦੁਨੀਆ ਵਿੱਚ ਜਿਹਦੀ ਮਾਂ ਵੀ ਮਰ ਗਈ ਪੇ ਵੀ ਮਰ ਗਿਆ ਮੁੰਡਾ ਵਿਆਹ ਕਰਾ ਕੇ ਸਵੀਡਨ ਨੂੰ ਭੱਜ ਗਿਆ ਤੇ ਹੁਣ ਦਵਾ ਪਾ ਰਹੇ ਨੇ ਕਿ ਤੁਸੀਂ ਰਾਜੀਨਾਮਾ ਕਰ ਲਓ ਡਿਵੋਰਸ ਲੈ ਲਓ ਅਸੀਂ ਡਿਵੋਰਸ ਨਹੀਂ ਲੈਣਾ ਚਾਹੁੰਦੇ ਮਨਦੀਪ ਨੰਬਰ ਆਪਣਾ ਜਿਹੜਾ ਬੰਦ ਕਰ ਗਈ ਜੀ ਇਸ ਵੇਲੇ ਬਸ਼ਰਮ ਔਰਤ ਆ ਉਹ ਇਹਦੀ ਫੋਟੋ ਲਾਓ ਬੰਦ ਕਰ ਲਈ ਨਹੀਂ ਇਸ ਪਿੰਡ ਦਾ ਕੋਈ ਵੀ ਸਾਨੂੰ ਸੁਣ ਨਹੀਂ ਰਿਹਾ ਗਾ ਜਿਹੜਾ ਇਸ ਪਿੰਡ ਦੇ ਵਿੱਚ ਜਿਹੜਾ ਗੁੱਡੀ ਦੇ ਪਿੰਡ ਦਾ ਕੋਈ ਬੰਦਾ ਵਿਅਕਤੀ ਹੋਵੇ ਜਿਹੜਾ ਮੌਜੂਦਾ ਇਸ ਵੇਲੇ ਸੋ ਜੇ ਤੁਸੀਂ ਜਾਣਦੇ ਹੋ ਗੁੱਡੀ ਨੂੰ ਜਾਂ ਇਹਦੇ ਪਿੰਡ ਦੇ ਹੋ ਤਾਂ ਸਾਨੂੰ ਕਾਲ ਕਰੋ ਸਰ ਸਰ ਕੋਈ ਨਾ ਕੋਈ ਬੰਦਾ ਜ਼ਰੂਰ ਸਾਨੂੰ ਕਾਲ ਕਰੇਗਾ ਤੇ ਇਸ ਭੈਣ ਨੂੰ 15-20 ਹਜ਼ਾਰ ਰੁਪਈਆ ਅੱਜ ਪਹੁੰਚਾਵੇਗਾ ਵਕੀਲ ਨੂੰ ਇਹ ਹਾਇਰ ਕਰਕੇ ਵਕੀਲ ਭੇਜੀ ਕੱਲ ਨੂੰ ਸਾਨੂੰ ਸਿਰਫ ਇੱਕ ਦਾਨੀ ਸਾਨੂੰ ਚਾਹੀਦਾ ਜੋ 20-25 ਹਜ਼ਾਰ ਰੁਪਈਆ ਦੇ ਸਕਦਾ ਰੁਪਈਆ ਡਾਲਰ ਨਹੀਂ ਤਾਂ ਇਹਦੀ ਮਦਦ ਕਰ ਦਿਓ ਪਲੀਜ਼ ਮੇਰੇ ਕਹਿਣ ਤੇ ਹਾਂਜੀ ਅਗਲੀ ਕਾਲ ਪਲੀਜ਼ ਦੇ ਦੇ ਕਿਹੜਾ ਸਾਡਾ ਸਰੋਤਾ ਜਿਹੜਾ ਸਾਨੂੰ ਕਾਲ ਕਰਦਾ ਨੰਬਰ 1 ਕਾਲਰ ਤੁਸੀਂ ਲਾਈਨ ਤੇ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਬਾਸੀ ਸਾਹਿਬ ਜੀ ਸਤਿ ਸ੍ਰੀ ਅਕਾਲ ਪਹਿਲਾਂ ਤਾਂ ਬਾਸੀ ਸਾਹਿਬ ਜੀ ਇਹ ਜਿਹੜਾ ਠੱਗ ਪਿਓ ਇਹਨਾਂ ਦਾ ਮੁੰਡੇ ਦਾ ਤੇ ਮਾਂ ਇਹਨਾਂ ਦੀਆਂ ਫੋਟੋਆਂ ਥੋੜੀਆਂ ਹੋਰ ਵੱਡੀਆਂ ਕਰਕੇ ਲਾਓ ਬਾਸੀ ਸਾਹਿਬ ਇਹਨਾਂ ਨੂੰ ਲਾਣ ਤਾਂ ਇੰਨੀਆਂ ਪੈਣੀਆਂ ਚਾਹੀਦੀਆਂ
ਬਾਕੀ ਬਾਕੀ ਸਾਹਿਬ ਜਿਹੜੀ ਆਈ ਸੀ ਨਾ ਮਨਦੀਪ, ਕਿੰਨੇ ਕੌਨਫੀਡੈਂਸ ਨਾਲ ਕਹਿ ਰਹੀ ਆ ਸਵੇਰੇ ਡਿਵੋਰਸ ਹੋਣ ਜਾ ਰਿਹਾ। ਤੇ ਬਸ ਜਿਹੜਾ ਨਿਰਮਲ ਸਿੰਘ ਸੀਗਾ ਉਹ ਬੰਦਾ ਵਧੀਆ, ਮੈਨੂੰ ਤਾਂ ਇੱਦਾਂ ਲੱਗਦਾ ਬਾਕੀ ਸਾਹਿਬ ਜਿੱਦਾਂ ਉਹ ਜੇ ਮੈਂ ਉਹਦੀ ਜਗ੍ਹਾ ਹੁੰਦਾ ਨਾ, ਬਸ ਨਿਰਮਲ ਦੀ ਜਗ੍ਹਾ ਮੈਂ ਇਹਨਾਂ ਨੂੰ ਝੂਟਾ ਦਿਖਾਉਂਦਾ ਹੋਣੀ, ਉਹਨਾਂ ਦੀ ਕੁੜੀ ਨੂੰ ਇਹ ਕਿੱਦਾਂ ਨੀ ਬਾਕੀ ਸਾਹਿਬ ਲੈ ਕੇ ਜਾਂਦੇ, ਉਹਦਾ ਮਾਂ ਪਿਓ ਨੀ ਹੈਗਾ ਉਹਦਾ ਕੁੜੀ ਦਾ, ਬਾਕੀ ਸਾਹਿਬ ਕਿੱਧਰ ਨੂੰ ਦੁਨੀਆਂ ਤੁਰੀ ਹੋਈ ਆ। ਜੋਰ ਲਾ ਦੋ ਜਿੰਨਾ ਲੱਗ ਸਕਦਾ, ਸਵੇਰੇ ਤਰੀਕ ਅੱਗੇ ਕਰਾਓ ਕੁੜੀ ਦੀ, ਚੈੱਕ ਵਾਸੀ ਦਾ ਪੂਰਾ ਠੋਕੋ। ਓਕੇ ਕਾਲਰ, ਮੈਂ ਤੁਹਾਨੂੰ ਇੱਕ ਮਿੰਟ ਨੰਬਰ ਦੇ ਦਿੰਦਾ ਕੁੜੀ ਦਾ, ਤੁਸੀਂ ਤਾਲਮੇਲ ਕਰ ਲੈਣਾ ਤੇ ਇਹਨੂੰ ਪੈਸੇ ਭੇਜ ਦੇਣਾ ਕੁੜੀ। ਹਾਂਜੀ ਹੋਲਡ ਰੱਖੋ, ਨਹੀਂ ਪਾ ਦੇਣਾ 2 ਮਿੰਟ ਦੀ ਵਾਰ। ਓਕੇ ਹੋਲਡ ਰੱਖੋ ਨਾ ਇੱਕ ਮਿੰਟ ਲਾਈਨ, ਸਿਸਟਮ ਨੰਬਰ ਇਹਨਾਂ ਨੂੰ ਕੁੜੀ ਦੇ ਨੰਬਰ ਲੈ ਕੇ ਇਹਨਾਂ ਨੂੰ ਐਡਰੈਸ ਦੇ ਦਿਓ। ਅਗਲੀ ਕਾਲ ਦਿਓ ਮੈਨੂੰ ਪਲੀਜ਼, ਨੈਕਸਟ ਕਾਲ ਪ੍ਰੋਸੀਡ ਕਰੋ ਸਿਸਟਮ ਪਲੀਜ਼, ਸਿਸਟਮ ਮੈਨੂੰ ਅਗਲੀ ਕਾਲ ਦਿਓ। ਹਾਂਜੀ ਨੰਬਰ 5 ਕਾਲਰ ਬੋਲੋ ਜੀ। ਹਾਂਜੀ ਬਾਸੀ ਸਾਹਿਬ, ਕੁੜੀ ਨਾਲ ਬਹੁਤ ਧੱਕਾ ਹੋਇਆ, ਮੈਂ ਇਹਨਾਂ ਦੇ ਵਕੀਲ ਦੇ ਪੈਸੇ ਦੇਣ ਨੂੰ ਤਿਆਰ ਹਾਂ ਜਿੰਨੇ ਵੀ ਲੱਗਣ। ਓਕੇ ਜੀ ਮਿਹਰਬਾਨੀ, ਹੋਲਡ ਰੱਖੋ ਲਾਈਨ, ਮਿਹਰਬਾਨੀ ਤਾਂ ਕਿ ਵਕੀਲ ਕੱਲ੍ਹ ਭੇਜਿਆ ਵੀ, ਹੋਲਡ ਰੱਖੋ ਲਾਈਨ ਨੂੰ। ਔਰ ਤੁਹਾਨੂੰ ਅਸੀਂ ਕੁੜੀ ਦਾ ਨੰਬਰ ਦਿੰਦੇ ਹਾਂ ਤੇ ਆਧਾਰ ਕਾਰਡ ਦਿੰਦੇ ਹਾਂ, ਤੁਸੀਂ ਕੁੜੀ ਨੂੰ ਭੇਜਣੇ ਸਿੱਧੇ, ਠੀਕ ਹੈ ਜੀ, ਹੋਲਡ ਰੱਖੋ ਲਾਈਨ। ਤੁਹਾਡੇ ਰਾਹੀਂ ਭੇਜ ਸਕਦਾ? ਨਹੀਂ ਨਹੀਂ ਨਹੀਂ, ਅਸੀਂ ਸਾਡੇ ਰਾਹੀਂ ਨਹੀਂ, ਤੁਸੀਂ ਡਾਇਰੈਕਟ ਕੁੜੀ ਨਾਲ ਗੱਲ ਕਰਕੇ ਤੁਸੀਂ ਉਹਨੂੰ ਕੁੜੀ ਨੂੰ ਭੇਜ ਦਿਓ ਪਲੀਜ਼। ਲੜਕੀ ਦੀ ਮਾਂ ਵੀ ਮਰ ਗਈ, ਪਿਓ ਵੀ ਮਰ ਗਿਆ, ਮੁੰਡਾ ਵਿਆਹ ਕਰਾ ਕੇ ਮਹੀਨਾ ਰਹਿ ਕੇ ਮੌਜਾਂ ਮਾਣ ਕੇ ਭੱਜ ਗਿਆ, ਮੈਰਿਜ ਰਜਿਸਟਰ ਨਹੀਂ ਕਰਾਈ, ਤਾਂ ਹੁਣ ਦਬਾਅ ਆ ਕੇ ਪ੍ਰੈਸ਼ਰ ਪਾ ਕੇ ਕੁੜੀ ਤੇ ਕਹਿ ਰਹੇ ਨੇ ਕਿ ਤੂੰ ਰਾਜੀਨਾਮਾ ਕਰ। ਮੈਂ ਹੈਰਾਨ ਹਾਂ ਇਸ ਸਿਸਟਮ ਤੋਂ, ਮੈਂ ਹੈਰਾਨ ਹਾਂ ਇਸ ਪੁਲਿਸ ਅਫਸਰ ਤੋਂ, ਔਰ ਇਸ ਪੁਲਿਸ ਅਫਸਰ ਦਾ ਵੀ ਨਾਲ ਹੈ ਜੱਜ ਸਾਹਿਬ ਨੂੰ ਕਿ ਮੇਰੇ ਤੇ ਪ੍ਰੈਸ਼ਰ ਪਾਇਆ ਆ। ਨਹੀਂ ਬਾਸੀ ਸਾਹਿਬ, ਮੈਂ ਖੁਦ ਪੁਲਿਸ ਅਫਸਰ ਰਿਹਾ ਇੰਡੀਆ ਦੇ ਵਿੱਚ, ਮੈਂ ਅੱਜ ਕੱਲ੍ਹ US ਦੇ ਵਿੱਚ ਹਾਂ। ਤੁਸੀਂ ਇਹ ਲੜਕੀ ਨੂੰ ਕਹੋ ਵੀ ਕੋਈ ਵਕੀਲ ਕਰੇ, ਇਹਨੂੰ ਜਿੰਨਾ ਪੈਸਾ ਚਾਹੀਦਾ ਅਸੀਂ ਤੋਂ ਭੇਜਾਂਗੇ ਜੀ, ਕੋਈ ਗੱਲ ਨੀ। ਥੈਂਕ ਯੂ ਸੋ ਮਚ। ਔਰ ਵਕੀਲ ਕਰਨਾ ਬਹੁਤ ਜ਼ਰੂਰੀ ਹੈ, ਕੱਲ ਨੂੰ ਡੇਟ ਤੇ ਆਪ ਨੇ ਜਾਣਾ, ਵਕੀਲ ਨੇ ਜਾਣਾ, ਮਨਦੀਪ ਕੱਲ ਨੂੰ ਤੁਹਾਨੂੰ ਪੈਸੇ ਮੈਨੇ ਕੁਝ ਮਿੰਟਾਂ ਵਿੱਚ ਤੋਂ ਟੋਰਾਂਟੋ ਤੋਂ। ਬਸ ਕੁੜੀ ਦਾ ਨਾਂ ਅਮਨ ਹੈ ਜੀ, ਮਨਦੀਪ ਕੌਰ ਬਿੱਲੀ ਜਿਹੜੀ ਆ ਲਾ ਚੁੱਕੇ ਸੀ ਸਕਰੀਨ ਤੇ ਅਸੀਂ, ਜਿਹੜੀ ਨਨਾਣ ਇਹਦੀ ਆ ਜਿਹੜੀ ਕਹਿੰਦੀ ਆ ਆਈਡੀ ਆ ਹਾ ਕੀ ਨਾ ਹਾ ਕੁੜੀ ਇਹ ਜਿਹੜੀ ਕਲੈਣੀ ਆ ਇਹ ਕਹਿੰਦੀ ਕੱਲ ਤੋਂ ਡਿਵੋਰਸ ਹੋ ਜਾਣਾ। ਅੱਖਾਂ ਬਸ ਸਕਦੀਆਂ ਹਾਂ, ਇਹ ਬਿੱਲੀ ਮਿਆਣੋ ਬਿੱਲੀ, ਇਹ ਮਾਣੋ ਬਿੱਲੀ ਕਹਿ ਰਹੀ ਆ, ਇਹ ਕਲੈਣੀ ਬਿੱਲੀ ਹੈਂਜੀ, ਇਹਨੂੰ ਪੁੱਛਣਾ ਹੋਵੇ ਜੇ ਤੇਰਾ ਬਿੱਲਾ ਤੈਨੂੰ ਛੱਡ ਜਾਵੇ, ਤੇਰੀ ਮਾਂ ਜਿੰਦੀ ਹੈ, ਤੇਰਾ ਪੇ ਜਿੰਦਾ ਆ ਬਗਿਆੜ ਵਰਗਾ, ਤੇ ਦੂਜੇ ਬਗਾਨੇ ਤੀਨ ਤੁਸੀਂ ਸ਼ਰਮ ਕਰ ਰਹੇ ਹੋ, ਜੂਸ ਕਰ ਰਹੇ ਹੋ, ਸ਼ੇਮ ਫਾਰ ਯੂ। ਦੇਖ ਲੈ ਮੂੰਹ ਇਹਦਾ ਕਿਹੋ ਜਿਹਾ ਆ। ਅਗਲੀ ਕਾਲ ਪਲੀਜ਼। ਸਾਰੇ ਕਲੈਵਰ ਬੰਦੇ ਨੇ ਜੀ, ਫਿਰ ਕੀ ਕਰ ਸਕਦੇ ਹਾਂ। ਆਈ ਡੋਨਟ ਕੇਅਰ, ਕਲੈਵਰ ਹੁਣ ਕੁਛ ਵੀ ਹੋਣ, ਭਾਵੇਂ ਇਹ ਐਮਐਲਏ ਤੇ ਕੁਛ ਲੱਗਦੇ ਹੋਣ, ਭਾਵੇਂ ਮਿਨਿਸਟਰ ਦੇ ਹੋਣ, ਅਸੀਂ ਤਾਂ ਉਹਨਾਂ ਲੋਕਾਂ ਨੰਗੇ ਕਰਾਂਗੇ। ਆਈ ਡੋਨਟ ਕੇਅਰ ਕਿ ਮੰਤਰੀ ਜਾਂ ਸੰਤਰੀ ਆ, ਅਸੀਂ ਆਪਣੀ ਜੌਬ ਕਰਨ ਦੇ ਚਾਹੁੰਦੇ, ਸਾਨੂੰ ਡਰਦੇ ਨਹੀਂ ਹੈ, ਅਸੀਂ ਤਾਂ ਜਿਹੜੇ ਲੋਕ ਦੁਖੀ ਆ ਉਹਨਾਂ ਦੀ ਬਾਹ ਫੜਦੇ ਹਾਂ। ਅਗਲੀ ਕਾਲ ਤੇ ਜੰਪ ਕਰੋ ਪਲੀਜ਼। ਕਾਲ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਬਲਵਿੰਦਰ ਬੈਸ ਬੋਲਦੀ ਹਾਂ ਵੀਰ ਜੀ। ਬੈਸ ਜੀ, ਆਪ ਜੀ ਸਤਿਕਾਰ ਹੈ, ਸਿਰ ਚੁਕਾ ਕੇ। ਭੈਣ ਤੁਸੀਂ ਇੱਕ ਔਰਤ ਹੋ, ਮੇਰੀ ਭੈਣ ਹੋ, ਇਹ ਲੜਕੀ ਦੀ ਮਾਂ ਮਰ ਗਈ ਵਿਆਹ ਤੋਂ ਬਾਅਦ, ਪੇ ਮਰ ਗਿਆ, ਇਹ ਤੇ ਦਬਾਅ ਪਾਇਆ ਜਾ ਰਿਹਾ, ਮੁੰਡਾ ਵਿਆਹ ਕਰਾ ਕੇ ਭੱਜ ਗਿਆ ਸਵੀਡਨ ਨੂੰ, ਔਰ ਮੈਰਿਜ ਰਜਿਸਟਰ ਨਹੀਂ ਹੋਇਆ, ਕਹਿੰਦੇ ਮੈਰਿਜ ਰਜਿਸਟਰ ਹੀ ਨਹੀਂ, ਲਾਵਾਂ ਲਈਆਂ ਫੋਟੋਆਂ ਸਭ ਕੁਛ ਕੋਰਟ ਵਿੱਚ ਆ। ਆ ਮਨਦੀਪ ਕੌਰ ਜਿਹੜੀ ਬਿੱਲੀ ਆ, ਬਿੱਲੀ ਅੱਖਾਂ ਵਾਲੀ, ਇਹ ਕਹਿ ਰਹੀ ਸਾਨੂੰ ਇਹ ਤਾਂ ਕੱਲ੍ਹ ਡਿਵੋਰਸ ਹੋ ਰਿਹਾ ਜੀ, ਸ਼ਰਮ ਚਾਹੀਦੀ ਇਹੋ ਜਿਹੀ ਨੂੰ। ਸ਼ਰਮ ਚਾਹੀਦੀ ਹੈ ਜੀ, ਸੱਚੀ ਕਿਹਾ ਧੀਆਂ ਭੈਣਾਂ ਵਾਲੇ, ਸ਼ਰਮ ਚਾਹੀਦੀ ਵੀਰੇ। ਸਿਸਟਮ ਨੰਬਰ ਮੈਨੂੰ ਚਾਰ ਨੰਬਰ ਤੁਸੀਂ ਫਿਰ ਕੱਟ ਦਿੱਤੀ ਲਾਈਨ ਉਹਨਾਂ ਨੇ। ਸੋ ਇਸ ਵੇਲੇ ਸਿਸਟਮ ਬਲਵਿੰਦਰ ਬੈਂਸ ਦਾ ਨੰਬਰ ਤੁਸੀਂ ਕੱਟ ਦਿੱਤਾ, ਦੁਬਾਰਾ ਮੈਂ ਕਾਲ ਕਰਾਂ ਉਹਨਾਂ ਨੂੰ।
ਜਿਹੜੇ ਵੀ ਸਾਨੂੰ ਕਾਲਰ ਕਹਿ ਰਹੇ ਨੇ ਕਿ ਗੁੱਡੀ ਨੂੰ ਪੈਸਿਆਂ ਦੀ ਮਦਦ ਕਰਨੀ, ਕਿਉਂਕਿ ਸ਼ੋਅ ਦੇ ਵਿੱਚ ਮੈਂ ਵੀ ਇਸ ਵੇਲੇ ਬਹੁਤ ਬਿਜ਼ੀ ਹਾਂ, ਮੈਂ ਉਹਨਾਂ ਦਾ ਨੰਬਰ ਸਾਰਿਆਂ ਦੇ ਲਿਖ ਰਿਹਾ ਜੀ, ਸ਼ੋਅ ਤੋਂ ਬਾਅਦ ਚੋਂ ਮੈਂ ਇਕੱਲੇ ਇਕੱਲੇ ਨੂੰ ਨੰਬਰ ਗੁੱਡੀ ਦਾ ਸਾਨੂੰ ਬਲਵਿੰਦਰ ਬੈਸਲ ਨੰਬਰ ਲਿਖ ਹੋ ਗਿਆ, ਮੈਂ ਲਿਖ ਲਿਆ ਬਸ ਸਭ ਲਿਖ ਲਿਆ ਓਕੇ। ਸਾਨੂੰ ਇੱਕ ਦੋ ਵਿਅਕਤੀ ਜਾ ਜਾਂਦੇ 10-15 ਹਜ਼ਾਰ ਰੁਪਈਆ ਦੇ ਦੇਣਾ, ਰੁਪਈਆ ਦੇਣਾ ਤੁਸੀਂ, ਤਾਂ ਕਿ ਵਕੀਲ ਕਰਕੇ ਕੱਲ੍ਹ ਵਕੀਲ ਜਾਵੇ ਔਰ ਇਹਨਾਂ ਦਾ ਡਿਵੋਰਸ ਨਾ ਹੋਣ ਦਿੱਤਾ ਜਾਵੇ ਤੇ ਕੇਸ ਨੂੰ ਪ੍ਰੋਸੀਡ ਕੀਤਾ ਜਾਵੇ, ਇਹਨੂੰ ਲੋਕਾਂ ਨੂੰ ਸਬਕ ਸਿਖਾਈਏ ਕਿ ਕਿਵੇਂ ਇੰਡੀਆ ਜਾ ਕੇ ਤੁਸੀਂ ਮੌਜਾ ਮਾਣਦੇ ਹੋ, ਮੈਰਿਜ ਰਜਿਸਟਰ ਕਰਾਉਣ ਦੇ ਉੱਪਰ ਭੱਜ ਆਉਂਦੇ ਹੋ। ਤੇ ਮਨਦੀਪ ਕਹਿ ਰਹੀ ਹੈ ਇਹ ਸ਼ਰਮ ਚਾਹੀਦੀ ਇਸ ਲੜਕੀ ਨੂੰ, ਸ਼ੇਮ ਫਾਰ ਹਰ। ਆਓ ਤੁਸੀਂ ਮੈਨੂੰ 5 ਮਿੰਟ ਲਈ ਮੈਂ ਟਾਕ ਸ਼ੋਅ ਕਰਨਾ ਚਾਹਾਂਗਾ, ਕਿੰਨੇ ਕੁ ਲੋਕ ਜਿਹੜੇ ਆ ਕਿ ਲਾਹਨਤਾਂ ਪਾਉਣ ਨੂੰ ਤਿਆਰ ਆ, ਤੁਸੀਂ ਦੱਸੋ ਕਿ ਇਹ ਸਟੋਰੀ ਕਰਨ ਦਾ ਫਾਇਦਾ ਹੋਇਆ ਜਾਂ ਨੁਕਸਾਨ ਕੀਤਾ ਮੈਂ ਕਿਸੇ ਦਾ, ਜਾਂ ਮੈਂ ਭਲਾ ਕੀਤਾ ਸੀ। ਕਾਲ ਕਰੋ, ਆਓ ਇਸ ਕੁੜੀ ਨੂੰ ਇਨਸਾਫ਼ ਦਿਓ। ਇਹਦੀ ਮਾਂ ਮਰ ਚੁੱਕੀ ਹੈ ਵਿਆਹ ਤੋਂ ਬਾਅਦ, ਕਮਾਲ ਦੀ ਗੱਲ ਹੈ, ਪੇ ਵੀ ਮਰ ਗਿਆ, ਕੁੜੀ ਤਾਹਾਂ ਮਾਰ ਕੇ ਰੋ ਰਹੀ ਆ। ਸੋ ਕੁੜੀ ਜਿਹੜੀ ਹੈ 15 ਹਜ਼ਾਰ ਤੇ ਨੌਕਰੀ ਕਰ ਰਹੀ ਹੁਣ, ਅੱਗਾ ਨਾ ਪਿੱਛਾ ਨਾ ਕੁੜੀ ਦਾ, ਸੱਸ ਸਹੁਰਾ ਨਾ, ਔਰ ਸਹੁਰਾ ਕਹਿ ਰਿਹਾ ਕਿ ਅਸੀਂ ਤਾਂ ਕੋਰਟ ਵਿੱਚ ਕਚਹਿਰੀ 'ਚ ਆਲਰੇਡੀ ਰਾਜੀਨਾਮਾ ਕਰ ਰਹੇ ਹਾਂ, ਤੁਹਾਨੂੰ ਸ਼ਰਮ ਚਾਹੀਦੀ ਆ, ਇਹਦੀ ਫੋਟੋ ਵੱਡੀ ਕਰਕੇ ਲਓ ਇਸ ਬਗਿਆੜ ਦੀ। ਸੋ ਸਰ ਮੈਨੂੰ ਲਾਈਨ ਨਾ ਦਿਓ ਪਲੀਜ਼। ਹੋ ਮਾਈ ਗੋਡ, ਆਈ ਕੈਨ ਹੈਂਡਲ ਦਿਸ ਸਟੋਰੀਸ। ਸਰ ਸਭ ਲਾਈਨਾਂ ਦਿਓ ਪਲੀਜ਼ ਮੈਨੂੰ। ਨੰਬਰ 3 ਕਾਲਰ ਲਾਈਨ 'ਤੇ, ਤੁਸੀਂ ਬੋਲੋ। ਨੰਬਰ 3 ਕਾਲਰ ਲਾਈਨ 'ਤੇ ਹੋ, ਨੰਬਰ 3 ਕਾਲਰ ਬੋਲੋ ਜੀ। ਨੰਬਰ 4 ਬਾਸੀ ਸਾਹਿਬ, ਮੇਰੀ ਬੇਨਤੀ ਇਹ ਹੈ ਜੀ, ਜੀ ਇਹ ਕੁੜੀ ਨੂੰ ਕਹਿਣਾ ਵੀ ਕੱਲ ਨੂੰ ਮਿਸ ਨਾ ਕਰੇ, ਵੀ ਇਹ ਕੋਰਟ ਜ਼ਰੂਰ ਜਾਵੇ। ਕਈ ਵਾਰ ਨਾ ਇਹੋ ਜਿਹਾ ਬਣਾ ਦਿੰਦੇ ਆ ਵਕੀਲ ਉਹਨਾਂ ਦੇ ਵੀ ਇੱਕ ਤਰਫਾ ਹੋ ਜਾਂਦਾ ਹੁੰਦਾ ਜੀ, ਤੇ ਪਰ ਇਹ ਕੋਰਟ 'ਚ ਜ਼ਰੂਰ ਜਾਣ ਤੇ ਉਹਨਾਂ ਨੂੰ ਆਖਣ ਵੀ ਇਹੀ ਮੈਨੂੰ ਸਾਨੂੰ ਡੇਟ ਦਿੱਤੀ ਜਾਵੇ, ਤੇ ਨਾਲੇ ਇਹ ਤਾਂ ਆਲਰੇਡੀ ਵੈਲਡ ਹੋ ਗਿਆ ਜੀ, ਕੋਰਟ ਫਿਰ ਵਿਆਹ ਕਿਹਦਾ, ਡਿਵੋਰਸ ਕਿਹਦਾ ਕਰਾ ਰਹੀ ਜਦੋਂ ਪੁਲਿਸ ਵਾਲੇ ਕਹਿਣ ਦੇ ਤੁਹਾਡਾ ਹੋਇਆ ਹੀ ਨਹੀਂ ਗਾ, ਤੇ ਤਾਂ ਜੇ ਹੋਇਆ ਤਾਂ ਹੀ ਉਹ ਕੋਰਟ ਕਰਾ ਰਹੀ ਹੈ। ਹਾਂ ਅੱਛਾ, ਤੁਹਾਡੇ ਬਹੁਤ ਅੱਛੀ ਸਲਾਹ ਦਿੱਤੀ, ਥੈਂਕ ਯੂ ਸੋ ਮੱਚ। ਅਮਨ, ਹਾਂਜੀ ਸਰ। ਬੇਟੇ ਤੁਸੀਂ ਕੋਰਟ ਜ਼ਰੂਰ ਜਾਣਾ ਆ, ਵਕੀਲ ਨੂੰ ਵੀ ਲੈ ਕੇ ਜਾਣਾ ਹੈ, ਤੁਸੀਂ ਜਾਣਾ, ਹਾਜ਼ਰ ਹੋਣਾ ਕਿ ਜਸਮ ਕਹਿਣਾ ਸਰ ਮੈਨੂੰ ਡੇਟ ਦਿਓ। ਠੀਕ ਹੈ ਸਰ। ਹਾਂ ਸੋ ਮੈਨੂੰ ਵਾਅਦਾ ਕਰਦੇ ਹੋ ਡੇਟ ਲੈਣੀ ਹੈ, ਸਾਈਨ ਨਹੀਂ ਕਰਨੇ? ਠੀਕ ਹੈ ਸਰ। ਹਾਂ ਜਸ ਸਾਹਿਬ ਨੂੰ ਬੇਨਤੀ ਕਰਨੀ ਹੈ, ਤੂੰ ਕਹਿੰਦੇ ਜਸ ਆਨਰੇਬਲ ਜਸ ਸਾਹਿਬ ਵਰਸ਼ਿਪ ਕੇ ਮੈਨੂੰ ਡੇਟ ਦਿਓ, ਮੈਂ ਆਪਣੀ ਜ਼ਿੰਦਗੀ ਦੀ ਤੁਹਾਨੂੰ ਸਟੋਰੀ ਦੱਸਣੀ ਚਾਹੁੰਦੀ ਹਾਂ, ਮੈਂ ਇਨਸਾਫ਼ ਮੰਗਦੀ ਹਾਂ ਕਿ ਮੈਂ ਬਾਸੀ ਸ਼ੋਅ ਦੇ ਵਿੱਚ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਆਪਣੀ ਸਟੋਰੀ ਨੂੰ ਕਵਰ ਕੀਤਾ ਆ। ਤੇ ਗੁੱਡੀ, ਇਹ ਵੀ ਇੱਕ ਤੈਨੂੰ ਮੈਂ ਰਿਕੁਐਸਟ ਕਰਾਂਗੇ ਅਸੀਂ ਸਾਰੇ ਜਾਣੇ ਕਿ ਵੇਸਲੀ ਨਾ ਹੋਈ, ਕਿਉਂਕਿ ਇਹ ਵੀ ਹੋ ਸਕਦਾ ਕੱਲ ਨੂੰ ਇਹਨਾਂ ਨੇ ਤਾਂ ਸਾਰਿਆਂ ਨੇ ਬਸ਼ਰਮਾ ਦੇ ਟੱਬਰ ਨੇ ਪਾਰਟੀ ਵੱਡੀ ਰੱਖੀ ਹੋਣੀ ਹੈ ਨਾ, ਵੀ ਅੱਜ ਸਾਡਾ ਖਹਿੜਾ ਛੁੱਟ ਜਾਣਾ ਨਾ, ਡਿਵੋਰਸ ਹੋ ਜਾਣਾ। ਸੋ ਥੋੜਾ ਜਿਹਾ ਸਤਰਕ ਰਹੀ ਆਪਦੇ ਨਾਲ, ਕਿਸੇ ਨੂੰ ਜ਼ਰੂਰ ਲੈ ਕੇ ਜਾਈ, ਵੇਸਲੀ ਨਾ ਹੋਈ। ਚੰਗਾ, ਤੂੰ ਆਪਣੇ ਨਾਲ 3-4 ਬੁੜੀਆਂ ਬੰਦੇ ਨਾਲ ਲੈ ਕੇ ਜਾਈ ਬੇਟਾ, ਕੋਈ ਆਪਣੇ ਟੈਂਪੂ ਟਰੈਵਲਰ ਜਾਂ ਕੁਛ ਵੀ ਗੱਡੀ ਹਾਇਰ ਕਰ, ਤੈਨੂੰ ਪੈਸੇ ਭੇਜਣੇ ਲੋਕ ਇੱਥੋਂ, ਤੈਨੂੰ ਪੈਸੇ ਮਿਲ ਜਾਣੇ ਕੁਛ ਘੰਟਿਆਂ ਵਿੱਚ, ਅੱਜ ਰਾਤ ਪੈ ਗਈ, ਤੈਨੂੰ ਪੈਸੇ ਕਢਾ ਲੈਣੇ ਆ, ਵਕੀਲ ਰਾਈਟ ਵੇ ਕਰ ਲੈਣਾ ਆ, ਤੇ ਕੋਰਟ ਵਿੱਚ ਜਾਣਾ ਜ਼ਰੂਰ ਜਾਣਾ, ਮਿਸ ਨਹੀਂ ਕਰਨਾ, ਜੇ ਡਰਾਵੇਗਾ ਤਾਂ ਪੁਲਿਸ ਨੂੰ ਦੱਸ ਦੇਣਾ, ਜੇ ਪੁਲਿਸ ਐਕਸ਼ਨ ਲਊਗੀ ਤਾਂ ਪੁਲਿਸ ਵਾਲੇ ਦਾ ਨਾਂ ਦੱਸਣਾ ਕਿਹੜਾ ਪੁਲਿਸ ਅਫਸਰ ਆ। ਪਰ ਪੰਜਾਬ ਦੇ ਮੁੱਖ ਮੰਤਰੀ ਨੇ ਸਾਰੀ ਪੰਜਾਬ ਪੁਲਿਸ ਦੀਆਂ ਹਦਾਇਤਾਂ ਦਿੱਤੀਆਂ ਆ ਕਿ ਹਰ ਇੱਕ ਬੰਦੇ ਦਾ ਦੁੱਖ ਸੁਣਿਆ ਜਾਵੇ, ਔਰ ਇੱਕ ਬਹੁਤ ਵੱਡੀ ਮੈਂ ਕਹਿ ਸਕਦਾ ਹਾਂ ਕਿ ਜਿਹੜਾ ਕੰਮ ਕੀਤਾ ਸਾਨੂੰ ਸ਼ਲਾਘਾ ਕਰਨੀ ਚਾਹੀਦੀ ਆਮ ਪਾਰਟੀ ਦੀ। ਸੋ ਅਸੀਂ ਭਗਵੰਤ ਮਾਨ ਜੀ ਦੇ ਬੜਰਣੀ ਆ ਕਿ ਜਿਨ੍ਹਾਂ ਨੇ ਇਹ ਫੈਸਲਾ ਲਿਆ ਹੋਇਆ ਕਿ ਹਰ ਇੱਕ ਬੰਦੇ ਨੂੰ ਇਨਸਾਫ਼ ਦਿਓ, ਡਜ਼ਨਟ ਮੈਟਰ ਕਿ ਕੌਣ ਆ, ਔਰ ਚਾਹੇ ਉਹ MLA ਆ, ਚਾਹੇ ਉਹਨਾਂ ਦੇ ਦਫ਼ਤਰ 'ਚ ਕੋਈ ਕੰਮ ਕਰਦਾ, ਜੇ ਕੋਈ ਉਹ ਗੰਦ ਪਾਉਂਦਾ ਤੈਨੂੰ ਬਾਹਰ ਕੱਢੋ। ਸੋ ਵੀ ਐਪਰੀਸ਼ੀਏਟ ਦੈਟ ਜੀ। ਬਸ ਉਹ ਸਵੀਡਨ ਵਾਲੇ ਮੈਨੂੰ ਲੱਗਦਾ ਹਲਵਾਈ ਨੂੰ ਜਵਾਬ ਦੇਣ ਉੱਠ ਗਏ, ਸ਼ਾਇਦ ਜਿਹੜੀ ਉਹਨਾਂ ਨੇ ਪਾਰਟੀ ਰੱਖੀ ਹੋਣੀ ਬਸ਼ਰਮਾ ਨੇ ਕੱਲ੍ਹ, ਤੇ ਸਾਰੇ ਹੀ ਨੰਬਰ ਬੰਦ ਕਰ ਗਏ, ਪੰਜਾਬ ਵਾਲੀ ਬਿੱਲੀ ਵੀ ਨੰਬਰ ਬੰਦ ਕਰ ਗਈ, ਬਿੱਲੀ ਤੇ ਬਿੱਲੀ ਤੇ ਮਿਆਣੋ ਮਿਆਓ ਬਣੂਗੀ, ਹੁਣ ਬਿੱਲੀ ਦੀ ਬਣੂਗੀ ਮਿਆਓ, ਬਿੱਲੀ ਮਿਆਓ। ਹਾਂਜੀ ਅਗਲੀ ਕਾਲ। ਹਾਂਜੀ ਨੰਬਰ 1, ਕਿਸੇ ਧੀਆਂ ਦੇ ਨਾਲ ਤੁਸੀਂ ਜ਼ਿੰਦਗੀ ਬਰਬਾਦ ਕਰ ਰਹੇ, ਜ਼ਿੰਦਗੀ, ਓ ਮਾਈ ਗੋਡ, ਸ਼ੇਮ ਫਾਰ ਯੂ ਬਿੱਲੀ। ਹਾਂਜੀ ਨੰਬਰ 1 ਕਾਲਰ ਬੋਲੋ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਜੀ ਜਲਦੀ ਕਰੋ ਸਰ। ਮੈਂ ਤਵਿੰਦਰ ਸਿੰਘ ਹੈ ਜੀ, ਮੈਂ ਪੂਰੀ ਕਹਾਣੀ ਥੋੜੀ ਸੁਣੀ ਸੀ ਪਰ ਮੈਂ ਬਿਜ਼ੀ ਹੋ ਗਿਆ। ਨੰਬਰ 3-2 ਕਾਲਰ ਪਲੀਜ਼ ਬੋਲੋ। ਨੰਬਰ 2 ਕਾਲਰ ਲਾਈਨ 'ਤੇ ਜੀ। ਨੰਬਰ 2 ਕਾਲਰ ਗੱਲ 5544 ਨੰਬਰ ਲਾਈਨ 'ਤੇ ਹੋ ਵੀਰੇ ਤੁਸੀਂ। ਸਰ ਸਭ ਦੁਬਾਰਾ ਨੂੰ ਲਾਈਨ 'ਤੇ ਲਿਆਓ, ਜਦ ਟਾਈਮ ਵੇਸਟ ਹੋ ਰਿਹਾ ਸਾਡਾ ਜੀ। ਨੰਬਰ 5 ਸਿਮਰ ਲਾਈਨ 'ਤੇ ਹੋ ਤੁਸੀਂ? ਸਤਿ ਸ਼੍ਰੀ ਅਕਾਲ ਬਾਸੀ ਸਾਹਿਬ ਜੀ। ਜੀ ਬੋਲੋ ਬੋਲੋ ਬਾਸੀ ਸਾਹਿਬ। ਦੁਨੀਆ ਦਾ ਬਹੁਤ ਮਾੜਾ ਹਾਲ ਹੋ ਗਿਆ ਬਾਸੀ ਸਾਹਿਬ,
ਬਾਕੀ ਸਾਹਿਬ ਇਹਨਾਂ ਦੇ ਕੋਈ ਰੂਲ ਬਣਨਾ ਚਾਹੀਦਾ ਸਪੈਸ਼ਲ ਜੋ ਅੱਜ ਕੱਲ੍ਹ ਚੱਲ ਰਿਹਾ ਨਾ ਮੇਰੇ ਹਿਸਾਬ ਨਾਲ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਇਹੋ ਜਿਹੇ ਲੋਕਾਂ ਨੂੰ ਜਿਹੜੇ ਲੋਕਾਂ ਦੀਆਂ ਧੀਆਂ ਦੋ ਮਹੀਨੇ ਯੂਜ਼ ਕਰਕੇ ਬਾਕੀ ਸਾਹਿਬ ਕਹਿੰਦੇ ਤੇ ਅਸੀਂ ਵਿਹੋਣੀ ਨੀ ਡਿਵੋਰਸ ਕਰ ਲੈਣਾ ਅਸੀਂ ਡਿਵੋਰਸ ਨਹੀਂ ਹੋਣ ਦੇਵਾਂਗੇ ਡੋਟ ਵਰੀ ਤੁਸੀਂ ਸਾਡੇ ਨਾਲ ਹੋ ਜਦੋਂ ਸਮਝ ਨੰਬਰ ਦਿੱਤਾ ਜਾਵੇ ਮੇਰੇ ਕੋਲ ਜਿੰਨੀ ਹੈਲਪ ਹੋਊਗੀ ਮੇਰੇ ਕੋਲ ਸਰੂਗੀ ਮੈਂ ਕਰੂੰਗਾ ਓਕੇ ਬਿਲਕੁਲ ਭਾਵੇਂ ਤੁਸੀਂ 2000 ਰੁਪਈਆ ਭੇਜ ਦਿਓ ਭਾਵੇਂ 1000 ਰੁਪਈਆ ਭੇਜ ਦਿਓ ਭੇਜ ਜ਼ਰੂਰ ਦਿਓ ਅੱਜ ਹਾਂਜੀ ਹਾਂਜੀ ਜ਼ਰੂਰ ਜੀ ਬਸ ਭਾਵੇਂ 50 ਰੁਪਈਆ ਭੇਜ ਦਿਓ ਅੱਜ ਇਹਨਾਂ ਨੂੰ ਆ ਨੰਬਰ ਲਿਖੋ ਜ਼ਰੂਰ ਬਸ ਸਾਹਿਬ ਜਿੰਨਾ ਸਰ ਆਪਾਂ ਕਰਾਂਗੇ ਜ਼ਰੂਰ ਹਾਂਜੀ ਅਸਾਂ ਨੂੰ ਐਕਚੁਅਲੀ ਨੰਬਰ ਦੇ ਰਹੇ ਨੇ ਆਪਣੇ ਸਿੰਘ ਸਾਹਿਬ ਨੇ ਨੰਬਰ ਪ੍ਰਿੰਟ ਕਰ ਦਿਆ ਇਸ ਲੜਕੀ ਦੇ ਜਿਹਨਾਂ ਨੇ ਆਈ ਥਿੰਕ ਇਸ ਬੈਟਰ ਮੱਚ ਬੈਟਰ ਕਿ ਇਹਨਾਂ ਨੰਬਰ ਪਲੇ ਕਰ ਲਈ ਜਾਓ ਜਲਦੀ ਬਸ ਸਾਹਿਬ ਹੈਲਪ ਹੁੰਦੀ ਕੁੜੀ ਬਸ ਨੰਬਰ ਸਕਰੀਨ ਤੇ ਦੇਣਾ ਤਾਂ ਨਹੀਂ ਜ਼ਰੂਰੀ ਸਮਝਦੇ ਬਹੁਤੇ ਆਪਣੇ ਪੰਜਾਬੀ ਰਿਸ਼ਤੇ ਭੇਜਣ ਲੱਗ ਜਾਂਦੇ ਅੱਗੇ ਕਈ ਸਟੋਰੀਆਂ ਦੇ ਵਿੱਚ ਹੋਇਆ ਜੀ ਜੀ ਓਕੇ ਅਸੀਂ ਸਾਨੂੰ ਤੁਸੀਂ ਕਾਲ ਕਰ ਲਓ ਜਿਨ੍ਹਾਂ ਨੇ ਮਦਦ ਦੇਣੀ ਹੈ ਅਸੀਂ ਤਾਂ ਨੰਬਰ ਦੇਵਾਂਗੇ ਕੁੜੀ ਦਾ ਤੁਸੀਂ ਪੈਸੇ ਭੇਜ ਦਿਓ ਕੁੜੀ ਨੂੰ ਹਾਂਜੀ ਇਹਨਾਂ ਨੂੰ ਨੰਬਰ ਲਿਖਾ ਦਿਓ ਲੜਕੀ ਦਾ ਇਹਨਾਂ ਨੇ ਪੈਸੇ ਭੇਜਣੇ ਆ ਅਗਲੀ ਕਾਲ ਦੇ ਦਿਓ ਮੈਨੂੰ ਕੁਝ ਮਿੰਟਾਂ ਵਿੱਚ ਹਾਂਜੀ ਨੰਬਰ 2 ਕਾਲਰ ਲਾਈਨ 'ਚ ਹੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਫੋਨ ਕੱਟਿਆ ਗਿਆ ਸੀ ਹਾਂ ਜਲਦੀ ਕਰੋ ਵੀਰ ਜੀ ਹਾਂਜੀ ਬੋਲੋ ਪ੍ਰੋਸੀਡ ਕਰੋ $250 ਅਮਰੀਕਾ ਤੋਂ ਭੇਜਣਾ ਚਾਹੁੰਦਾ ਮੇਰਾ ਓ ਮਾਈ ਗੋਡ ਕਮ ਔਨ ਬੇਬੀ $250 ਅਮਰੀਕਾ ਦੇ ਰਹੇ ਨੇ ਹਾਂਜੀ ਹੋਲਡ ਔਨ ਵਾਟ ਸੈਕਿੰਡ ਹਰ ਮੈਂ ਹੋਲਡ ਕਰੋ ਜੀ $250 ਅਮਰੀਕਾ ਤੋਂ ਬੇਟਾ ਤੈਨੂੰ ਪੈਸੇ ਆ ਰਹੇ ਨੇ ਤੇਰਾ ਤੇ ਵਕੀਲ ਸਟਰੋਂਗ ਕਰਨਾ ਆ ਕੋਰਟ ਜਾਣਾ ਆ ਸਬਕਸ ਕਰਨਾ ਆ ਇਸ ਕੇਸ ਲਈ ਭਾਵੇਂ ਮੈਨੂੰ ਆਪਣੀ ਜ਼ਮੀਨ ਭਾਵੇਂ ਮੇਰਾ ਇੱਕ ਨਿੱਕੀ ਜਿਹੀ ਜ਼ਮੀਨ ਦਾ ਟੁਕੜਾ ਮੈਂ ਵੇਚ ਕੇ ਤੇਲੇ ਲਾਵਾਂਗਾ ਤੂੰ ਮੇਰੀ ਧੀ ਹੈ ਸਾਰੇ ਦੇਸ਼ ਵਿੱਚ ਵਸਦੇ ਲੋਕਾਂ ਦੀ ਧੀ ਬਣ ਚੁੱਕੀ ਹੈ ਸਰ ਕਿਉਂ ਨਾ ਗੁਰਪ੍ਰਤਾਪ ਜੀ ਜਾਂ ਵਰਮਾ ਜੀ ਨਾਲ ਸੰਪਰਕ ਕਰਾ ਦਿੱਤਾ ਜਾਵੇ ਇਹਨਾਂ ਦਾ ਹਾਂਜੀ ਉਹ ਵੀ ਆਪਾਂ ਕਰਾਉਂਦੇ ਹਾਂ ਔਰ ਕੁਝ ਲੋਕਾਂ ਨੂੰ ਮਦਦ ਕਰਾਉਂਦੇ ਜੀ ਬਿਲਕੁਲ ਅਗਲੀ ਕਾਲ ਲਓ ਸਰ ਸਾਹਿਬ ਪਲੀਜ਼ ਇਹ ਸਾਰਾ ਭਲਾ ਤੁਹਾਡਾ ਹੋਣਾ ਹਾਂਜੀ ਸਰਦਾਰ ਸਾਹਿਬ ਤੁਹਾਡਾ 2088 ਨੰਬਰ ਮੈਂ ਨੰਬਰ ਲਿਖ ਲਿਆ ਤੁਹਾਨੂੰ ਮੈਂ ਗੁੱਡੀ ਦਾ ਨੰਬਰ ਸਟੋਰੀ ਜਦੋਂ ਫਿਨਿਸ਼ ਹੋ ਗਈ ਉਦੋਂ ਬਾਅਦ ਚੋਂ ਦਿੰਨਾ ਜੀ ਹਾਂਜੀ ਅਗਲੀ ਲਾਈਨ ਤੇ ਬਲਵਿੰਦਰ ਜੀ ਨੇ ਬਲਵਿੰਦਰ ਜੀ ਬਰਾੜ ਸਾਹਿਬ ਲਾਈਨ ਤੇ ਹੋ ਹਾਂਜੀ ਬਾਕੀ ਸਾਹਿਬ ਬਿੱਲਾ ਬੋਲਦਾ ਜੀ ਬਾਈ ਜੀ ਇਹ ਕਰੋ ਵੀ ਕੁੜੀ ਨਾ ਵਿਚਾਰੀ ਇਕੱਲੀ ਆ ਗਰੀਬਣੀ ਆ ਤੇ ਇਹਦੇ ਨਾਲ ਕਿਸੇ ਨੇ ਜਾਣਾ ਨੀ ਦੂਜੀ ਪਾਰਟੀ ਵੱਡੀ ਹੈ ਤੇ ਉਹਦੇ ਨਾਲ ਬੰਦੇ ਜਾ ਕੇ ਡਰਾ ਲੈਣਾ ਉਹਨਾਂ ਨੂੰ ਕੋਈ ਨਾ ਕੋਈ ਇੱਕ ਦੋ ਬੰਦਿਆਂ ਪ੍ਰਬੰਧ ਕਰੀਏ ਆਪਣੇ ਵੱਲੋਂ ਵੀ ਜਿਹੜੇ ਕੁੜੀ ਦੇ ਨਾਲ ਜਾਣ ਦੀ ਉੱਥੇ ਬਾਰ ਸਾਹਿਬ ਤੁਸੀਂ ਮੈਂ ਤੁਹਾਡੇ ਸਰਚ ਕਰਨਾ ਤੁਹਾਡੇ ਅੱਗੇ ਕਿੰਨੀ ਚੰਗੀ ਸੋਚ ਹੈ ਔਰ ਤੁਸੀਂ ਬਹੁਤ ਵਧੀਆ ਸੋਚਿਆ ਇਹ ਲੜਕੀ ਕੋਈ ਨਾ ਕੋਈ ਲੈ ਕੇ ਜਾਊਗੀ ਆਪਣੇ ਨਾਲ ਪਿੰਡ ਦੇ ਲੈ ਕੇ ਜਾਊਗੀ ਭਰਾ ਲੈ ਕੇ ਜਾਊਗੀ ਔਰ ਨੋ ਪ੍ਰੋਬਲਮ ਮੇਰੇ ਨਾਲ $100 ਬਾਸੀ ਸਾਹਿਬ ਅੱਜ ਬਲਵਿੰਦਰ ਜੀ ਤੁਹਾਨੂੰ ਅਸੀਂ ਨੰਬਰ ਦਿੰਦੇ ਤੁਸੀਂ ਡਾਇਰੈਕਟ ਭੇਜਣਾ ਉਹਨਾਂ ਨੂੰ ਹਾਂਜੀ ਅਗਲੀ ਕਾਲ ਕਰ ਸੁਸਮ ਨੇ ਅਗਲੀ ਕਾਲ ਦੇ ਲਓ ਪਲੀਜ਼ ਲੋਕ ਤੇ ਕਿੰਨੀ ਮਦਦ ਕਰ ਰਹੇ ਨੇ ਇਸ ਬੱਚੀ ਦੀ ਕਿੰਨੇ ਲੋਕ ਲਾਈਕ ਕਰਦੇ ਨੇ ਸ਼ੋਅ ਨੂੰ ਹਾਂਜੀ ਮਿਸਟਰ ਮਾਂਗੇਟ ਪ੍ਰੋਸੀਡ ਕਰੋ ਹਾਂਜੀ ਸਿੱਧੂ ਸਾਹਿਬ ਜੀ ਮੇਰਾ ਨੰਬਰ ਲਿਖ ਲਿਓ ਉੱਥੇ ਜੀ ਬਾਅਦ ਚ ਦੱਸ ਦਿਓ ਮੇਰਾ ਤੇ ਨਾਲੇ ਜੀ ਆਪਣਾ ਕਿੰਨੇ ਕਾਲਰ ਆਉਂਦੇ ਜੀ ਬਹੁਤ ਕਾਲ ਕਰਦੇ ਕਿਸੇ ਦਾ ਵਕੀਲ ਵੀ ਉੱਥੇ ਹੋ ਸਕਦਾ ਜੀ ਉਹ ਸੌਖਾ ਨਾ ਕੰਟੈਕਟ ਹੋ ਜਾਏ ਅਮਨ ਦਾ ਜੀ ਉਹਨਾਂ ਨਾਲ ਉਹ ਆਪਣੇ ਕੱਲ ਤਰਨਤਾਰਨ ਏਰੀਏ ਬਹੁਤ ਨੇ ਜੀ ਇੱਥੇ ਆਉਂਦੇ ਆ ਕੋਈ ਹੋਵੇ ਤੁਹਾਡੇ ਕੋਲ ਆ ਕੇ ਰਿਕੁਐਸਟ ਕਰ ਦਵੀ ਇਹਦਾ ਭਰਾ ਕੋਈ ਚਲੋ ਕੇਵਰ ਵਕੀਲ ਜਨਰਲ ਜਿਹੜਾ ਹੁੰਦਾ ਆ ਉਹ ਹੋ ਸਕਦਾ ਕੋਰਟ ਵਿੱਚ ਉਹ ਡੇਟ ਹੋਵੇ ਤਾਂ ਇਹ ਉੱਥੋਂ ਵਕੀਲ ਰਾਈਟ ਵੀ ਕਰ ਸਕਦੀ ਹੋ ਤਾਂ ਇਸ ਲਈ ਤੁਸੀਂ $40-$50 $10 $5 ਕੁੜੀ ਨੂੰ ਭੇਜ ਦਿਓ ਮੇਰੇ ਕਰਕੇ ਜੀ ਜੀ ਨੰਬਰ ਸਿੱਧੂ ਸਾਹਿਬ ਬਾਅਦ ਜਾਂ ਦੱਸ ਨੰਬਰ ਆ ਗਿਆ ਜੀ ਮੇਰਾ ਜੀ ਇਹਨਾਂ ਨੂੰ ਨੰਬਰ ਦੇ ਦਿਓ ਇਹਨਾਂ ਨੂੰ ਭੇਜਣੇ ਆ ਮੰਗਟ ਸਾਹਿਬ ਨੇ ਪੈਸੇ ਅਗਲੀ ਕਾਲ ਦਿਓ ਪਲੀਜ਼ ਅਸੀਂ ਹੁਣ ਸਟੋਰੀ ਨੂੰ ਪ੍ਰੋਸੀਡ ਕਰ ਰਹੇ ਆਪਣੇ ਕੁਝ ਕਮਰਸ਼ੀਅਲ ਬਿਹਾਈਂਡ ਜਾ ਰਹੇ ਆਪਣੇ ਸਿੱਧੂ ਸਾਹਿਬ ਹਾਂਜੀ ਅਗਲੀ ਕਾਲ ਪਲੀਜ਼ ਨੰਬਰ 3 ਕਾਲਰ ਲਾਈਨ ਤੇ ਹੋ ਹਾਂਜੀ ਵਾਸੀ ਸਾਹਿਬ ਮੈਂ ਕੁੜੀ ਨੂੰ ਪੈਸਿਆਂ ਦੀ ਮਦਦ ਕਰਨਾ ਚਾਹੁੰਦਾ $100 ਜੀ ਵੈਰੀ ਗੁੱਡ ਤੁਸੀਂ ਸਿੱਧੂ ਸਾਹਿਬ ਦਾ ਨੰਬਰ ਲਿਖਾਓ ਤੁਹਾਨੂੰ ਤੁਸੀਂ ਉਹਨਾਂ ਨੂੰ ਮਦਦ ਕਰ ਦੇਣਾ ਭੇਜ ਦਿਓ ਅੱਜ ਪੈਸੇ ਤਾਂ ਕਿ ਸਵੇਰ ਨੂੰ ਮਿਲ ਜਾਣ ਇਹਨੂੰ ਠੀਕ ਹੈ ਜ਼ਰੂਰ ਹਾਂ ਤਾਂ ਨੰਬਰ ਦੇ ਰਿਹਾ ਮਿਹਰਬਾਨੀ ਔਰ ਭਾਵੇਂ ਤੁਸੀਂ $50 ਦਿਓ $2 ਦਿਓ ਡਾਲਰ ਦਿਓ 50 ਸੈਂਟ ਦਿਓ ਤਾਂ ਕਿ $1 ਦਿਓਗੇ ₹60 ਬਣ ਜਾਣਗੇ ਤੁਸੀਂ ਜੇ 1000 ਬੰਦਾ $1 ਦਊਗਾ ਕਿੰਨੇ ਬਣਨਗੇ ₹60,000 ਬਣ ਜਾਊਗਾ ਸੋ ਆਪਾਂ ਮਦਦ ਕਰਨੀ ਇਹਦੀ ਯਾਰ ਕਸਮ ਖਾਓ ਕਿ ਆਪਾਂ ਇਹਨੂੰ ਪਿਆਣ ਤੇ ਆਪਣੇ ਧੀ ਬਣਾਉਣਾ ਇਹਨੂੰ ਅੱਜ ਇਹਦੀ ਮਾਂ ਮਰ ਗਈ ਆ ਪੇ ਮਰ ਗਿਆ ਆ ਇਹ ਲੋਕ ਹਰਾਮਜ਼ਾਦੇ ਆ ਬਗਿਆੜੀ ਬਗਿਆੜ ਕੁੜੀ ਦਾ ਪੇ ਮਾਂ ਠੱਗ ਲੋਕ ਠੱਕਾਂਗੇ ਇਹਨਾਂ ਨੂੰ ਔਰ ਮੈਂ ਤੁਹਾਨੂੰ ਵਾਅਦਾ ਕਰਦਾ ਇਹਨਾਂ ਦਾ ਇੰਡੀਅਨ ਪਾਸਪੋਰਟ ਮੈਂ ਕੈਂਸਲ ਕਰਾਉਂਗਾ ਮੈਂ ਕਰਾਉਂਗਾ ਮੈਂ ਕਹਿ ਰਿਹਾ ਜਗਿੰਦਰ ਬਾਸੀ ਕੋ ਕਾਨੂੰਨ ਦੇ ਮੁਤਾਬਕ ਇਹਨਾਂ ਨੇ ਹੱਥ ਖੜੀ ਸਿਲਵਾਵਾਂਗੇ ਭਗੌੜਾ ਕਰਾ ਰਹੇ ਹੋਣਗੇ 420 ਕੇਸ ਵਿੱਚ ਇਹ ਨਾਂ ਇਹ ਰਜਿਸਟਰ ਹੋਊਗਾ ਕੇਸ ਦਾ ਕਿਉਂਕਿ 420 ਕੀਤੀ ਆ ਵਿਆਹ ਕਰਾ ਕੇ ਮੈਰਿਜ ਰਜਿਸਟਰ ਕਰਾਉਣ ਤੋਂ ਬਗੈਰ ਭੱਜ ਗਿਆ ਆ ਮਨਦੀਪ ਕੌਰ ਬਿੱਲੀ ਜਿਹੜੀ ਆ ਇਹ ਕਹਿੰਦੀ ਆ ਕੱਲ੍ਹ ਤਾਂ ਡਿਵੋਰਸ ਹੋ ਜਾਣਾ ਆ ਸ਼ਰਮ ਨਹੀਂ ਆਉਂਦੀ ਤੈਨੂੰ ਉਹ ਜਿਹੜੀ ਉਹਦੀ ਮਾਂ ਹੈ ਨਹੀਂ ਉਹਦੇ ਪੇ ਹੈ ਨਹੀਂ ਤੇ ਤੂੰ ਬੈਠੀ ਕਹਿ ਰਹੀ ਹੈ ਕਿ ਉਹਦਾ ਡਿਵੋਰਸ ਹੋ ਜਾਣਾ ਵਾਟ ਯੂ ਟਾਕਿੰਗ ਅਬਾਊਟ ਅਸੀਂ ਤੁਹਾਡੇ ਲੋਕਾਂ ਵਾਸਤੇ ਹੀ ਚੈਨਲ ਖੋਲਿਆ ਆ ਬਸ ਬੜੇ ਗਲਤ ਜਿਹੜੇ ਦਰਿੰਦੇ ਇਹੋ ਜਿਹੇ ਬੈਠੇ ਨੇ ਜੀ ਮੈਨੂੰ ਮਤਲਬ ਕਿ ਮੈਂ ਵੀ ਅੱਜ ਇਮੋਸ਼ਨਲ ਹੋ ਗਿਆ ਸਟੋਰੀ ਸੁਣ ਕੇ ਕਿਉਂਕਿ ਇਹੋ ਜਿਹਾ ਕੁਝ ਮੇਰੇ ਨਾਲ ਪਰਸਨਲੀ ਬਸ ਮੈਂ ਇਹੋ ਜਿਹਾ ਕੁਝ
ਕਿ ਕੀ ਕਰੀ ਜਾਂਦੇ ਹੋ ਯਾਰ ਤੁਸੀਂ ਕਿਸੇ ਦੀਆਂ ਧੀਆਂ ਨਾਲ ਨਾ ਵਿਆਹੋ ਯਾਰ ਜੇ ਤੁਸੀਂ ਗੈਰਤਮੰਦ ਬੰਦਾ ਹੋਣਾ ਹੀ ਜ਼ਰੂਰੀ ਨਹੀਂ ਕਿ ਤੁਸੀਂ ਫਿਜ਼ੀਕਲੀ ਬੰਦਾ ਦੱਸਦੇ ਹੋ ਤੁਹਾਡੇ 'ਚ ਬੰਦੇ ਵਾਲਾ ਕਣ ਕੰਡਾ ਹੋਣਾ ਜ਼ਿਆਦਾ ਜ਼ਰੂਰੀ ਹੁੰਦਾ ਭਾਵੇਂ ਤੁਸੀਂ ਫੀਮੇਲ ਵੀ ਹੋ ਨਾ ਜੇ ਤੁਹਾਨੂੰ ਵਿਚਰਨਾ ਆਉਂਦਾ ਸਮਾਜ ਦੇ ਵਿੱਚ ਤਾਂ ਤੁਸੀਂ ਇੱਕ ਮਰਦ ਹੋ ਤਾਂ ਤੁਸੀਂ ਇੱਕ ਔਰਤ ਹੋ ਇੱਕ ਫਿਜ਼ੀਕਲੀ ਤੁਹਾਡੇ ਜਿਹੜੇ ਡਿਫਰੈਂਸਿਸ ਕਰਕੇ ਤੁਸੀਂ ਬੰਦਾ ਜਾਂ ਬੁੜੀ ਨਹੀਂ ਬਣ ਜਾਂਦੇ ਸੋ ਸ਼ਰਮ ਕਰੋ ਲੋਕੋ ਇਹੋ ਜਿਹੜੇ ਲੋਕਾਂ ਦੀਆਂ ਧੀਆਂ ਨਾਲ ਤੁਸੀਂ ਇਸ ਤਰ੍ਹਾਂ ਖੇਡਦੇ ਹੋ ਜੀ ਜੀ ਬਾਸੀ ਸਾਹਿਬ ਦੇਖੋ ਅਮਨ ਭੈਣ ਵੱਲ ਦੇਖੋ ਜੀ ਕਿੰਨੀ ਭੋਲੀ ਜਿਹੀ ਆ ਵਿਚਾਰੀ ਹੈ ਮੇਰੀ ਚਲੋ ਸਿਸਟਰ ਨੀ ਹੈਗੀ ਜੀ ਮੈਂ ਇਕੱਲਾ ਇਕੱਲਾ ਬ੍ਰਦਰ ਹੀ ਹਾਂ ਜੀ ਤੇ ਮੈਨੂੰ ਇੰਨੀ ਮਾਸੂਮ ਕੁੜੀ ਦੇਖ ਕੇ ਮੈਨੂੰ ਰੋਣਾ ਆ ਰਿਹਾ ਜੀ ਟਰੱਕ ਚਲਾ ਰਿਹਾ ਤੇ ਆਹ ਮਨਦੀਪ ਨੂੰ ਸ਼ਰਮ ਹੋਣੀ ਚਾਹੀਦੀ ਸ਼ਕਲ ਦੇਖੋ ਗੰਦੀ ਸ਼ਕਲ ਹੈਗੀ ਮੈਂ ਭੈਣ ਦੀ ਹੈਲਪ ਕਰਨ ਵਾਸਤੇ ਪੂਰੀ ਤਰ੍ਹਾਂ ਰੈਡੀ ਹਾਂ ਜੀ ਤੁਸੀਂ ਮੈਨੂੰ ਜਿੱਦਾਂ ਵੀ ਕਹਿੰਦੇ ਹੋ ਮੈਂ ਪੂਰਾ ਵਕੀਲ ਦਾ ਖਰਚਾ ਚੁੱਕਦਾ ਜੀ ਅੱਜ ਤੁਸੀਂ ਥੈਂਕ ਯੂ ਸੋ ਮਚ ਅਮਰਤਪਾਲ ਮੈਂ ਤੁਹਾਨੂੰ ਨੰਬਰ ਤੁਸੀਂ ਲਿਖਾ ਦਿਓ ਤਾਂ ਤੁਸੀਂ ਭਰਨਾ ਅਮਰਤਪਾਲ ਕਾਲ ਬਿਲੀਨ ਦੇਖ ਕੇ ਮੈਨੂੰ ਉਲਟੀ ਆ ਰਹੀ ਹੈ ਓ ਮਾਈ ਗੋਡ ਕਹਿਣਾ ਨਹੀਂ ਚਾਹੀਦਾ ਮੈਂ ਤਦ ਕਹਿ ਰਿਹਾ ਕਿ ਉਹ ਵੀ ਭੈਣ ਅਮਨ ਮਨਦੀਪ ਤੂੰ ਤਾਂ ਸੁਰਖੀ ਮਿੰਦੀ ਲਾ ਕੇ ਸੂਟ ਪਾ ਕੇ ਬੈਠੀ ਆ ਮੇਰੇ ਤਾਂ ਭਰਾ ਡਿਵੋਰਸ ਹੋ ਜਾਣਾ ਤੇ ਉਹ ਵੀ ਭੈਣ ਆ ਨਾ ਕਿਸੇ ਦੀ ਜੇ ਮਾਂ ਹੈ ਨਹੀਂ ਤੇ ਪੇ ਹੈ ਨਹੀਂ ਕੌਣ ਕਹਿੰਦਾ ਹੈ ਨਹੀਂ ਦੁਨੀਆਂ ਵਿੱਚ ਹੈ ਨਹੀਂ ਦੂਜੇ ਵੀ ਜਿਹੜੇ ਲੋਕ ਆ ਮਾਂ ਪੇ ਬਣ ਗਏ ਨੇ ਅੱਜ ਜੋਗਿੰਦਰ ਵਾਸੀ ਨੇ ਮਾਂ ਪੇ ਬਣਾਤੇ ਆ ਉਹਦਾ ਦੁੱਖ ਚੁੱਕਣਗੇ ਲਾਹਨਤਾਂ ਪੈਣਗੀਆਂ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਕਸੂਰਵਾਦ ਹੋਣਗੇ ਸਰਕਾਰਾਂ ਜਿਹੜੀਆਂ ਨੇ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ ਸਾਨੂੰ ਨਹੀਂ ਪਰਵਾਹ ਤੁਹਾਨੂੰ ਕੋਈ ਐਮ ਐਲ ਏ ਜਾਣ ਦਾ ਨਵਾਂ ਜਾਂ ਕੋਈ ਪੁਰਾਣਾ ਆਈ ਡੋਂਟ ਕੇਅਰ ਗੋਡ ਡੈਮ ਮੈਂ ਕੇਅਰ ਕਰਦਾ ਉਹਨਾਂ ਲੋਕਾਂ ਦੀ ਬੇਸਹਾਰੇ ਲੋਕਾਂ ਦੀ ਉਹਨਾਂ ਨੂੰ ਅਸੀਂ ਕੇਅਰ ਕਰਦੇ ਹਾਂ ਅਸੀਂ ਕੋਈ ਗਲਤ ਨਹੀਂ ਕੰਮ ਕੀਤਾ ਅਸੀਂ ਡਰਦੇ ਨਹੀਂ ਹੈ ਡਰਨ ਉਹ ਲੋਕ ਜਿਹਨਾਂ ਡਰੇ ਹੋਏ ਨੇ ਜਿਹਨਾਂ ਨੇ ਪੈਸੇ ਖਾਧੇ ਹੋਏ ਨੇ ਲੋਕਾਂ ਦੇ ਜਾਂ ਸਰਕਾਰੀ ਖਜ਼ਾਨੇ 'ਚ ਖਾਧੇ ਹੋਏ ਨੇ ਜਾਂ ਖਾ ਰਹੇ ਨੇ ਉਹਨਾਂ ਨੂੰ ਲੋੜ ਹੈ ਸਾਨੂੰ ਨਹੀਂ ਡਰਨ ਦੀ ਲੋੜ ਜੇ ਤੁਹਾਨੂੰ ਐਮ ਐਲ ਜਾਂਦਾ ਆਈ ਡੋਂਟ ਕੇਅਰ ਇਜ਼ ਆਲ ਡਰਟ ਤੁਹਾਨੂੰ ਐਮ ਐਲ ਏ ਨਹੀਂ ਬਚਾ ਸਕਦਾ ਸਾਡੇ ਹਿੰਦੁਸਤਾਨ ਦੀ ਅਦਾਲਤ 'ਤੇ ਸਾਨੂੰ ਪੂਰਾ ਮਾਣ ਹੈ ਸਤਿਕਾਰ ਹੈ ਜੱਜ ਸਾਹਿਬ 'ਤੇ ਤੁਸੀਂ ਦੇਖਿਓ ਕੱਲ੍ਹ ਨੂੰ ਤੁਹਾਡਾ ਕੀ ਅਦਾਲਤ ਦੇ ਵਿੱਚ ਹਾਲ ਕਰਦੇ ਨੇ ਜੱਜ ਸਾਹਿਬ ਤੁਹਾਨੂੰ ਲਾਹਨਤ ਪਾਉਣਗੇ ਹਾਂਜੀ ਅਗਲੀ ਕਾਲ ਪਲੀਜ਼ ਨੰਬਰ 4 ਕਾਲਰ ਅਸੀਂ ਰਨਿੰਗ ਕਾਫੀ ਬਿਹਾਈਂਡ ਵੈਸੇ ਨੰਬਰ 4 ਕਾਲਰ ਕੀ ਕਹਿਣਾ ਚਾਹੁੰਦੇ ਜਲਦੀ ਐਕਸ਼ਨ ਹਾਂਜੀ ਹਾਂਜੀ ਬਾਸੀ ਸਾਹਿਬ ਜੀ ਜੱਸੀ ਬੋਲਦਾ ਆਸਟ੍ਰੇਲੀਆ ਤੋਂ ਜੀ ਬਾਸੀ ਸਾਹਿਬ ਇਹ ਤਾਂ ਮੈਂ ਗੱਲ ਹੀ ਨਹੀਂ ਕਰਨਾ ਚਾਹੁੰਦੇ ਨਾ ਬੰਦੇ ਦੇ ਮੂੰਹ 'ਚ ਆਪਣਾ ਨਾਮ ਵੀ ਨਹੀਂ ਲੈ ਕੇ ਆਉਣਾ ਚਾਹੁੰਦਾ ਬਾਸੀ ਸਾਹਿਬ ਅਮਨ ਭੈਣ ਨੂੰ ਮੇਰੇ ਵੱਲੋਂ $100 ਤੇ ਆਪਣਾ ਵੀਰੇ ਮੇਰਾ ਨੰਬਰ ਲਿਖ ਲਿਓ ਜੀ ਅਸਰ ਨੰਬਰ ਹੁਣੇ ਦਿਖਾ ਥੈਂਕ ਯੂ ਸੋ ਮਚ ਥੈਂਕ ਯੂ ਜੱਸੀ ਜੀ ਯੂ ਆਰ ਗ੍ਰੇਟ ਕਾਲ ਹੋਰ ਬੇਨਤੀ ਹੈ ਵੀ ਜਿਹੜੇ ਜਿਹੜੇ ਬੰਦੇ ਵੀ ਇਹ ਕਹਿ ਰਹੇ ਵੀ ਆਪਾਂ ਸੇਵਾ ਕਰਾਂਗੇ ਚਲੋ ਇੱਕ ਸਕਰੀਨਸ਼ਾਟ ਗੁੱਡੀ ਨੂੰ ਭੇਜ ਦਿਓ ਉਹਦੇ ਨੰਬਰ ਤੇ ਇੱਕ ਮੇਰਾ ਵੀਰ ਬਣ ਕੇ ਆਪਣਾ ਸਰ ਨੂੰ ਭੇਜ ਦਿਓ ਆਪਣਾ ਸਿੱਧੂ ਵੀਰ ਨੂੰ ਹਨਾ ਤਾਂ ਕਿ ਪਤਾ ਲੱਗੇ ਵੀ ਮਦਦ ਕੀਤੀ ਆ ਹਨਾ ਜੀ ਨਹੀਂ ਜਿਹੜੇ ਕਹਿੰਦੇ ਜ਼ਰੂਰ ਕਰਦੇ ਨੇ ਜਿਹੜੇ ਕਹਿੰਦੇ ਨੇ ਹਮੇਸ਼ਾ ਹੀ ਕਰਦੇ ਨੇ ਕਰ ਝੂਠ ਨਹੀਂ ਬੋਲੇ ਸਾਡੇ ਲੋਕ ਚਲੋ ਬਹੁਤ ਬਹੁਤ ਧੰਨਵਾਦ ਅੱਜ ਤੁਸੀਂ ਮੈਂ ਤੁਹਾਨੂੰ ਨੰਬਰ ਲਿਖਾ ਦਿਓ ਆਪਣੇ ਤੁਹਾਡਾ ਨੰਬਰ ਇਹਨਾਂ ਦਾ ਨੰਬਰ ਮੈਂ ਲਿਖ ਲਿਆ ਬਸ ਸਾਹਿਬ ਇੱਕ ਨਾ ਗੁਰਸੇਵਕ ਸੰਧੂ ਸਾਨੂੰ ਫੇਸਬੁੱਕ ਤੇ ਦੇਖ ਰਹੇ ਨੇ ਇਸ ਵੇਲੇ ਹਾਂ ਹਾਂ ਸੋ ਉਹਨਾਂ ਨੇ ਕਮੈਂਟ ਕੀਤਾ ਕਹਿੰਦੇ ਕਿ ਮੈਂ ਇਹਨਾਂ ਦੇ ਨਾਲ ਜਾਊਂਗਾ ਕੱਲ ਨੂੰ ਕਿ ਮੈਂ ਤਰਨ ਤਾਰ ਤੋਂ ਹੀ ਹਾਂ ਸੋ ਗੁਰਸੇਵਕ ਜੀ ਨੰਬਰ ਜਿਹੜਾ ਸਕਰੀਨ ਤੇ ਆ ਰਿਹਾ 437713131313 ਮੇਰਾ ਵਟਸਐਪ ਨੰਬਰ ਹੈ ਜੀ ਮੇਰੇ ਕੋਲ ਹੁੰਦਾ ਉਹ ਸੋ ਮੈਨੂੰ ਸੰਪਰਕ ਕਰ ਲਓ ਮੈਂ ਤੁਹਾਨੂੰ ਇਹ ਗੁੱਡੀ ਦਾ ਜਿਹੜਾ ਕੰਟੈਕਟ ਵਗੈਰਾ ਸਾਰਾ ਦੇ ਦਿਆਂਗਾ ਗੁਰਸੇਵਕ ਗੁਰਸੇਵਕ ਸੰਧੂ ਆ ਜੀ ਮੈਂ ਉਹਨਾਂ ਦੀ ਗੁਰਸੇਵਕ ਸੰਧੂ ਜ਼ਿੰਦਾਬਾਦ ਤੁਸੀਂ ਸਾਡੀ ਆਵਾਜ਼ ਸੁਣੀ ਕੈਨੇਡਾ ਵਿੱਚੋਂ ਔਰ ਤੁਸੀਂ ਆਪਣੀ ਭੈਣ ਨੂੰ ਲਿਜਾ ਰਹੇ ਹੋ ਅਦਾਲਤ ਦੇ ਵਿੱਚ ਆਪਣੇ ਅਮਨ ਤੁਹਾਨੂੰ ਕੋਈ ਤਰਨ ਤਰਨ ਤੋਂ ਗੁਰਸੇਵਕ ਕਾਲ ਕਰੂਗਾ ਔਰ ਤੁਹਾਨੂੰ ਨੰਬਰ ਦੇ ਰਹੇ ਹਾਂ ਔਰ ਉਹ ਤੁਹਾਡਾ ਭਰਾ ਬਣ ਕੇ ਤੁਹਾਨੂੰ ਲੈ ਕੇ ਜਾਊਗਾ ਓਕੇ ਹਾਂਜੀ ਠੀਕ ਹੈ ਸਰ ਬਾਸੀ ਸਾਹਿਬ ਬਿਲਕੁਲ ਠੀਕ ਕਰ ਰਹੇ ਹਾਂ ਜੀ ਹੁਣ ਮੈਂ ਜੋ ਕਹਿਣ ਲੱਗਾ ਜੀ ਕੁੜੀ ਨੂੰ ਕਹੋ ਜੀ ਪਿੰਡ ਵਾਂ ਦੀ ਤੇ ਲਾਗੋਂ ਲਾਗੋਂ ਦੇ ਪਿੰਡਾਂ ਦੀ ਪੰਚਾਇਤ ਕੁੜੀ ਦੀ ਮਦਦ ਕਰੂਗੀ ਜੀ ਮੈਂ ਉਸ ਪਿੰਡ ਹੀ ਰਹਿਆ ਜੀ ਵਾਂ ਪਿੰਡ ਵੈਰੀ ਗੁੱਡ ਸੋ ਸਭ ਤਾੜੀ ਮਾਰੋ ਸੋ ਸਭ ਉੱਚੀ ਬਾਰ ਤਾੜੀ ਵੈਰੀ ਗੁੱਡ ਵੀ ਮੈਨੂੰ ਜਾਂ ਮੇਰਾ ਨੰਬਰ ਇਹਨੂੰ ਭੈਣ ਨੂੰ ਦੇ ਦਿਓ ਜੀ ਮੈਂ ਆਪਣੇ ਲੌਸ ਦਾ ਨੰਬਰ ਦੇ ਦੂੰਗਾ ਇਹਦੀ ਮਦਦ ਕਰਨਗੇ ਜੀ ਉੱਥੇ ਡਸਨਟ ਮੈਟਰ ਕਿ ਐਮ ਐਲ ਏ ਉਹਨਾਂ ਨੇ ਮਦਦ ਕਰਦਾ ਹੋਵੇ ਜਾਂ ਮਿਨਿਸਟਰ ਕਰਦਾ ਹੋਵੇ ਆਈ ਡੋਂਟ ਕੇਅਰ ਕਾਨੂੰਨ ਜਿਹੜਾ ਸਾਡੇ ਹੱਥ ਵਿੱਚ ਇਸ ਵੇਲੇ ਕਾਨੂੰਨ ਸਾਡੇ ਨਾਲ ਆ ਆਪਣੇ ਅਮਨ ਜਦ ਸਾਨੂੰ ਦੱਸ ਦੇਣਾ ਜੇ ਕੋਈ ਪ੍ਰੈਸ਼ਰ ਪਾ ਰਿਹਾ ਤੁਹਾਨੂੰ ਕੋਈ ਕਿ ਆਹ ਬੰਦਾ ਮੈਨੂੰ ਪ੍ਰੈਸ਼ਰ ਪਾ ਰਿਹਾ ਜਾਂ ਆਹ ਮਿਨਿਸਟਰ ਪਾ ਰਿਹਾ ਔਰ ਮਿਨਿਸਟਰ ਮੰਤਰੀ ਸੰਤਰੀ ਐਵੇਂ ਹੁੰਦੇ ਨੇ ਸਿਰਫ ਜੱਜ ਸਾਹਿਬ ਅਦਾਲਤ ਜਿਹੜੀ ਆ ਉਹਦਾ ਸਤਿਕਾਰ ਕਰੋ ਠੀਕ ਹੈ ਸਰ ਹਾਂ ਜੇ ਤੁਹਾਨੂੰ ਕੋਈ ਪ੍ਰੈਸ਼ਰ ਪਾਉਂਦਾ ਸਾਨੂੰ ਦੱਸਣਾ ਤੁਸੀਂ ਕਿਹੜਾ ਬੰਦਾ ਪ੍ਰੈਸ਼ਰ ਪਾ ਰਿਹਾ ਠੀਕ ਹੈ ਸਰ ਅਗਰ ਜੇ ਕੁਝ ਵੀ ਕਿਸੇ ਲੜਕੀ ਨੂੰ ਵਾਪਰ ਜਾਂਦਾ ਤਾਂ ਜ਼ਿੰਮੇਵਾਰ ਹੋਣਗੇ ਲੋਕ ਸਿਸ ਸਾਹਿਬ ਹਾਂਜੀ ਅਗਰ ਜੇ ਇਸ ਲੜਕੀ ਨੂੰ ਕੁਝ ਹੋ ਜਾਂਦਾ ਤਾਂ ਇਹ ਪਰਿਵਾਰ ਜ਼ਿੰਮੇਵਾਰ ਹੋਵੇਗਾ ਮੈਂ ਦੁਨੀਆ ਨੂੰ ਕਹਿਣਾ ਚਾਹੁੰਦਾ
बस बंद जी रब वसदा जी तो बंदा ही बंदे की दारू हों गा तो अज तुम देख लो मैं लिख बैठा जी एक पेज तो मेरा पूरा भर गया जेडे मदद करने वाले तो इन्हों का दुख मना तो दुनिया के लख ही ने जोड़े कितों कितों योजे आए सट देंगे इन्हों कि इन्हों के कुत्तियां बिल्लियां जानता है कोई इन्हों की टर्म यह होंगी जो ये बोलते हैं सो पर वाहगुरु देख पता लगेगा मनदीप कौर समय यह डिवोर्स भरा दोबारा मैं भरा बस एक नाल भी नहीं वसदियां होंदिया योजना जी जो हैगा मैं फोन तो इंसल्ट की फोन बंद करके बिल्ली तुम माणो बिल्ली बनोगे अगली कॉल कहना चाहिए मैनू जिंदगी बड़ी छोटी है जो जिंदगी किसी का भला नहीं जोगिंद्र बस ने किया करना भी की इस रेडियो ने टीवी नू मैं सिर च मारना जब किसी काम ना आ सके तो की लोड़ पे मैंने जिंदगी चाहन की मैं हजारा लोगों के काम किए और हमेशा ही जो पॉलिटिशियन आ इन तो दूर रह के किए इन्हों कोई ताकत नहीं गी ताकत जी वाहगुरु सच्चे पातशाह दी हुई आ सो असी अपनी अदालतों से यकीन करते हैं हिंदुस्तान जिंदाबाद भारत की हर अदालत जी हर कानून साफ दी है एक बस साहब फेसबुक से गोगी सिंह धालीवाल देख रहे हैं तो उन्होंने लिखा कहते बस साहब मैं मोगे तो सैकटरी हाँ जी तो मैं जावे इन्होंने नाल मेरा नाम गुरयोध सिंह है तो उन्होंने अपना नंबर मैनू दिता जी सो मैं उन्होंने नंबर गुड्डी जरूर दे देवगा जी हाँ असं गुरजोत सिंह सैकटरी ने और मदद करेंगे मैं मजिंदर गुरजोत जी यू आर द बेस्ट आई लव यू हाँ जी मैं अगले आई एम टेकिंग वन मोर कॉल सिद्धू साहब लाइन कट गए कॉलर हाँ जी नंबर वन कॉलर बोलो जी कल डिवोर्स सुन वाला है मुंडे का पेप बघियाड़ जा कहिंदा कल पंचायत जिहड़ी आ तो साडा फैसला कर लगी आ बई की ठग बे बंदे तुसीं ठग ही मारदे हो ਤੁਸੀਂ ਕੁੜੀ ਨੂੰ ਵਿਆਹ ਕਰਾ ਕੇ ਤੁਸੀਂ ਭੱਜ ਜਾਂਦੇ ਹੋ ਤੁਹਾਡਾ ਬੇਟਾ ਕਹਿੰਦਾ ਮੈਂ ਤਾਂ ਵਿਆਹ ਹੀ ਨਹੀਂ ਕਰਾਇਆ ਸਾਡੇ ਕੋਲ ਤਸਵੀਰਾਂ ਪਈਆਂ ਝੂਠ ਬੋਲ ਰਹੇ ਹੋ ਐਡਾ ਵੱਡਾ ਝੂਠ ਬੋਲ ਰਿਹਾ ਇਹ ਹੈ ਸਰ ਮੈਂ ਕਹਿੰਦੀ ਹਾਂ ਬਸ ਸਰ ਮੈਂ ਕਹਿੰਦੀ ਇਹੋ ਜਿਹੇ ਲੋਕਾਂ ਦੀ ਕੁੜੀ ਨੂੰ ਹਰ ਇੱਕ ਚੀਜ਼ 'ਚੋਂ ਹਿੱਸਾ ਮਿਲਣਾ ਚਾਹੀਦਾ ਘਰ 'ਚੋਂ ਜਾਇਦਾਦ 'ਚੋਂ ਇਹਨਾਂ ਨੂੰ ਪਤਾ ਲੱਗੇ ਵੀ ਹਾਂ ਕੀ ਸਜ਼ਾ ਮਿਲਣੀ ਚਾਹੀਦੀ ਹੈ ਸਰ ਇਕੱਲਾ ਡਿਵੋਰਸ ਨਹੀਂ ਹੋਣਾ ਚਾਹੀਦਾ ਨੋ ਨੋ ਅਸੀਂ ਕਹਤਾ ਮੈਂ ਆਪਣੇ ਅਮਨ ਡਿਵੋਰਸ ਨਹੀਂ ਲੈਣਾ ਆਪਾਂ ਇਨਸਾਫ ਲੈਣਾ ਆ ਸਾਡੀਆਂ ਅਦਾਲਤਾਂ ਜਿਹੜੀਆਂ ਨੇ ਉਹ ਇਨਸਾਫ ਦਿੰਦੀਆਂ ਨੇ इंसाफ टाइम लग जाएगा देखो किन्नी रौली पाना सी ने हो गए देखो मेरी गल सुनो कि जेड़ा की ना सी जेड़ा कांग्रेस दा सिर साहब मैनूं हेल्प करो किन्नी रौली पाउंदा सीगा किन्ना बंदा उहने गड़बड़ कीती जी जो रौले वाले दी गल कंटिन्यू करदे बस मैं भुल जानी गल दुबारे सो मैं मेरी हुणे एक गल होई आ वीर दे नाल उहनां दे भतीजा हरमन कंग तरन तरन कोर्ट हाउस दे विच ओह वकील ने सो गुड्डी ओह कल नूं तुहानूं उत्थे मिलणगे ओह वी तुहानूं प्रॉपर गाइड करनगे हाँ उत्थे तरन तरन कोर्ट हाउस दे विच ओह वकील ने सो उहनां दा मैं नंबर तुहानूं दे दूंगा जी साडे कॉलर ने उन्हां दा भतीजा हो ते ओह तुहाडी बंदी जिन्नी भी मदद होगी तुहानूं उत्थे रिसीव करनगे जूसी किन्ना इफेक्टिव साडा रेडियो किन्ना इफेक्टिव आ इह गल्लां नहीं करदा शो इफेक्टिव शो आ पीपल लाइक इट पीपल लाइक माई शो बासी शो लाइक किया जाता है क्यों कि असीं लोकां दे दुख सुणदे आ ਇਹ ਸ਼ੋ ਇਸ ਤਰ੍ਹਾਂ ਹੀ ਰਹੇਗਾ ਲੋਕਾਂ ਦੀ ਆਵਾਜ਼ ਰਹੇਗਾ ਹਾਂਜੀ ਲਾਸਟ ਕਾਲਰ ਨੰਬਰ 4 ਕਾਲਰ ਹੈਲੋ ਜੀ ਬੋਲੋ ਜੀ ਬੋਲੋ ਹਾਂਜੀ ਮੈਂ ਤਾਂ ਅਮਨ ਨਾਲ ਗੱਲ ਕਰਨੀ ਆ ਮੈਂ ਕਿਹਾ ਵੀ ਤੂੰ ਇਹ ਨਾ ਸਮਝ ਵੀ ਤੂੰ ਇਕੱਲੀ ਆ ਤੇਰੇ ਨਾਲ ਹੋਰ ਵੀ ਲੋਕਾਂ ਨੇ ਜਿਹੜੀਆਂ ਧੀਆਂ ਭੈਣਾਂ ਨੇ ਉਹਨਾਂ ਨੂੰ ਇਸ ਗੱਲ ਦਾ ਲਾਭ ਹੋਏਗਾ ਕਿ ਵੀ ਕੋਈ ਹੈਗਾ ਆ ਬਾਕੀ ਸ਼ੋ ਦੇ ਵਿੱਚ ਕੋਈ ਹੈਗਾ ਰੱਬ ਵਰਗਾ ਬੰਦਾ ਜਿਹੜਾ ਤੁਹਾਡੀ ਹੈਲਪ ਕਰਦਾ ਤੇ ਇੱਕ ਤੇ ਦੂਸਰਾ ਕੀੜਾ ਥੱਪ ਦੇ ਪਾਤਸ਼ਾਹ ਤੇ ਲਸ਼ਕਰ ਕਰੇ ਸਵਾਹ ਉਹਨਾਂ ਨੇ ਮਿਹਨਤ ਕਰਕੇ ਇੱਥੇ ਤੱਕ ਹੋ ਗਏ ਸੀ ਪਰ ਇੱਕ ਨਿੱਕੀ ਜਿਹੀ ਕੁੜੀ ਜਿੱਦਾਂ ਕਹਿੰਦੇ ਹੁੰਦੇ ਨਾ ਉਹਨੇ ਓਕੇ ਗ੍ਰੇਟ ਗਰਲ ਅਗਲੀ ਕਾਲ ਪਲੀਜ਼ ਚੌਂਦੀ ਜਿੰਨੀ ਗੱਲ ਦੇ ਨਾਲ ਉਹਨਾਂ ਦੇ ਸਾਰੀ ਕਿੰਨੀ ਉਹਨਾਂ ਦੀ ਬੇਇੱਜ਼ਤੀ ਹੋ ਰਹੀ ਹੈ ਤੇ ਕਿੰਨਾ ਕੀ ਹੁਣ ਉਹਨਾਂ ਦੇ ਨਾਲ ਹੋਣਾ ਇਹ ਤਾਂ ਵਾਹਿਗੁਰੂ ਜਾਣਦਾ ਹੈ ਬਾਕੀ ਮੈਂ ਇਹਨੂੰ $100 ਭੇਜ ਦੀ ਮੈਨੂੰ ਇਹਨਾਂ ਦਾ ਨੰਬਰ ਦੇ ਦਿਓ ਅੱਛਾ ਮਾਤਾ ਜੀ ਤੁਸੀਂ ਦੱਸੋ ਮੈਨੂੰ ਸੱਚ ਦੱਸਿਓ ਜਿੱਥੇ ਮੈਂ ਗਲਤ ਸਮ ਗਲਤ ਕਹਿਣਾ ਕਿਤੇ ਇਹ ਤਾਂ ਨਹੀਂ ਕਿ ਮੈਂ ਅੱਜ ਕੁਝ ਹਾਈਪਰ ਹੋ ਕੇ ਕੁਝ ਗਲਤ ਬੋਲ ਦਿੱਤਾ ਨੋ ਨੋ ਨੈਵਰ ਐਵਰ ਨੋ ਬਿਲਕੁਲ ਇਹਨੂੰ ਤਾਂ ਇਨਕਲਾਬ ਕਹਿੰਦੇ ਆ ਫਿਰ ਉਦੋਂ ਕੀ ਗੁੱਸਾ ਕਰਦੇ ਆ ਕੋਈ ਕੋਈ ਹੋਊਗਾ ਤੇ ਚੱਕੂਗਾ ਕਿਸੇ ਨੇ ਤੇ ਜੇ ਭਗਤ ਸਿੰਘ ਨਹੀਂ ਮੋਹਰੇ ਹੁੰਦਾ ਤੇ ਅੱਜ ਤੱਕ ਆਪਾਂ ਆਜ਼ਾਦ ਹੁੰਦੇ
चिड़िया होंदिया जी पर मैं अज उ गल लगता कि वाकई यह सबूत अज गुड्डी की आवाज ने दिता कि यह चिड़ी ने जे चीं चीं की जे बासी शो ते पहुंची तो अज कोई भी 25 के करीब डोनर ते तीन बंदे एक वकील जिहड़ा कोर्ट हाउस दे विच तरन तरन लग्या हरमन कंग वह बंदा जी एक गरियोध जिहड़ा मोगे तो सैकटरी साहब कह रहे नाल जावांगे एक गुरसेवक संधु जी जिहड़े कहिंदे कि मैं अपनी गड्डी ते इन्हां नूं लैके जाऊंगा सो तीन बंदयां दे नाल दो दो बंदे तो होर जरूर आउणगे सो इन्ने परिवार इन्हां दा एक नवां परिवार जिहड़ा इन्हां नूं मिलिया सो इह कल नूं इन्हां दे नाल कोर्ट जाएगा जी ओके अमन असीं हुण तुहाडे तों आगे लैंदे बेटा टिकट जी और तुसीं जिस भी असीं एड्रैस देवांगे मेक श्योर कि तुहानूं कॉल करनगे परिवार उन्हां तुसीं अपना वट्सएप ते अपना आधार कार्ड भेज देना ताकि तुहानूं पैसे जिहड़े ने अज तुसीं कि दो घंटे जागणा हले कि तुहानूं फोन आने लोकां दे होण ठीक है फोन लै लैणे आ ते तुसीं उन्हां नूं अपना आधार कार्ड भेज देना फिर उन्होंने तुहानूं पैसे भेज देने तुसीं भी पैसे बैंक विचों कढ़ा लैणे कल नूं ठीक है हाँ जी थैंक यू सर ओके तुसीं मेक श्योर कोई भी तुहानूं थ्रैट करेगा किसी का धमकी देने की कोशिश करेगा कोई कहेगा मैं MLA दा PA बोल रहा जां मंत्री PA बोल रहा उहदा नाम रिकॉर्ड कर लेना लेट अस नो सानूं इनफॉर्म करना हाँ। बाकी बस साहब गुड्डी ये बड़ी हुई भोली है क्योंकि इन्हें मैनू भी नहीं दस्या मेरी जो ऑफ एयर गल हुई इन्हों की कल कोर्ट डेट है थैंक यू करो बिल्ली का जी ने अपने दसिया कि कोर्ट डेट सो गुड्डी कह दी गल के कोई साइन सून ना कर दी कोई साइन नहीं करने और एक वैसे एक नंबर भी है वट्सएप नंबर वह तो चलो वखरा आ पर जब समा हो पंजाब के मुख्यमंत्री का धन्यवाद कर जाना क्योंकि उन्होंने पुलिस को इंस्ट्रक्शन दी ने भगवंत मान होना ने कि ਲੋਕਾਂ ਨੂੰ ਇਨਸਾਫ ਦੇਣਾ ਔਰ ਜਿਹੜੇ ਸਾਡੇ MLA ਆ ਉਹਨਾਂ ਨੂੰ ਵੀ ਸੁਣਨਾ ਨਹੀਂ ਹੈ ਸੋ ਇਹ ਬਹੁਤ ਵਧੀਆ ਉਹਨਾਂ ਦਾ ਸਟੈਪ ਹੈ ਸੋ ਆਈ ਐਪਰੀਸ਼ੀਏਟ ਭਗਵੰਤ ਮਾਨ ਜੀ ਤੁਹਾਡਾ ਮੈਂ ਧੰਨਵਾਦ ਕਰਦਾ ਤੁਸੀਂ ਮੇਰੇ ਤੋਂ ਕਾਫੀ ਉਮਰ ਛੋਟੇ ਹੋ ਬਟ ਇਸ ਵੇਲੇ ਲੋਕਾਂ ਨੇ ਤੁਹਾਨੂੰ MP ਬਣਾਤਾ ਉਸ ਤੋਂ ਬਾਅਦ MLA ਤੋਂ ਬਾਅਦ ਤੁਸੀਂ ਮੁੱਖ ਮੰਤਰੀ ਬਣ ਗਏ ਹੋ ਮੁੱਖ ਮੰਤਰੀ ਤੁਸੀਂ ਕਿੰਨੇ ਸਮੇਂ ਲਈ ਬਣੇ ਹੋ ਇਹ ਆਉਣ ਵਾਲਾ ਸਮਾਂ ਦੱਸੇਗਾ ਅਸੀਂ ਚਾਹੁੰਦੇ ਕਿ ਚੰਗੇ ਲੋਕਾਂ ਦੇ ਹੱਥਾਂ ਵਿੱਚ ਜਿਹੜੀ ਇਹ ਬਾਗਡੋਰ ਰਹਿਣੀ ਚਾਹੀਦੀ ਆ ਹਮੇਸ਼ਾ ਹੀ ਚੰਗੇ ਕੰਮ ਕਰੋਗੇ ਤੁਹਾਡੀ ਤਾਰੀਫ ਕਰਾਂਗੇ ਜਿੱਥੇ ਕੋਈ ਗਲਤ ਕੰਮ ਹੋਵੇਗਾ ਅਸੀਂ ਡਟ ਕੇ ਲੋਕਾਂ ਦੀ ਆਵਾਜ਼ ਬਣਾਂਗੇ ਤੁਹਾਡਾ ਕੰਮ ਵਧੀਆ ਆ ਅਸੀਂ ਤੁਹਾਡੀ ਤਾਰੀਫ ਕਰ ਰਹੇ ਹਾਂ ਤੁਹਾਡੇ ਕੰਮਾਂ ਦੀ ਤਾਰੀਫ ਕਰ ਰਹੇ ਹਾਂ ਔਰ ਅਸੀਂ ਨਾ ਸਰਕਾਰ ਤੋਂ ਕੁਛ ਲੈਣਾ ਹੈ ਤਾਂ ਅਸੀਂ ਕੁਝ ਪੰਜਾਬ ਨੂੰ ਆਪਣੇ ਨੂੰ ਦੇਣਾ ਹੀ ਆ ਦੇ ਰਹੇ ਹਾਂ ਪੰਜਾਬ ਨੂੰ ਦੇਸ਼ ਨੂੰ ਚੰਗੇ ਸਾਹ ਆਉਣ ਚੰਗੇ ਸਵਾਸ ਲਵੇ ਹਰ ਇੱਕ ਵਿਅਕਤੀ ਔਰ ਲੰਬੀਆਂ ਉਮਰਾਂ ਹੋਣ ਚੰਗੇ ਲੋਕਾਂ ਦੀਆਂ ਔਰ ਜਿਹੜੇ ਇਹ ਮਾੜੇ ਲੋਕ ਨੇ ਇਹਨਾਂ ਦੀ ਉਮਰਾਂ ਰੱਬ ਦੇ ਹੱਥ ਦੇ ਵਿੱਚ ਹੋਣ ਸੋ ਅਸੀਂ ਅੱਜ ਦਾ ਪ੍ਰੋਗਰਾਮ ਅਸੀਂ ਬਸ ਸਾਹਿਬ ਇੱਕ ਪੁਰਾਤਨ ਕਹਾਵਤ ਵੀ ਆ ਅਤੇ ਉਹ ਗੁਰੂ ਨਾਨਕ ਦੇਵ ਜੀ ਨਾਲ ਸੰਬੋਧਨ ਕਰਕੇ ਦੱਸੀ ਜਾਂਦੀ ਹੁੰਦੀ ਹੈ ਕਹਿੰਦੇ ਕਿ ਉਹ ਕਿਤੇ ਗਏ ਸੀ ਅਤੇ ਉੱਥੇ ਬਹੁਤ ਮਾੜੇ ਲੋਕ ਸੀਗੇ ਉੱਥੇ ਜਿਹੜੇ ਮਾੜੇ ਕਰਮ ਕਰਦੇ ਸੀ ਅਤੇ ਉਹਨਾਂ ਨੂੰ ਬਾਬਾ ਜੀ ਨੇ ਕਿਹਾ ਸੀ ਕਹਿੰਦੇ ਤੁਸੀਂ ਵੱਸਦੇ ਰਹੋ ਅਤੇ ਜਿਹੜੇ ਚੰਗੇ ਕਰਮ ਕਰਦੇ ਸੀ ਤਾਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਉੱਜੜ ਜਾਓ ਉਹਨਾਂ ਨੂੰ ਮੇਰੇ ਵਰਗੇ ਕਿਸੇ ਨੇ ਮੰਦ ਬੁੱਧੀ ਕਹਿ ਲਓ ਜਾਂ ਜਿਹਨੂੰ ਘੱਟ ਸਮਝ ਸੀ ਕਹਿ ਲਓ ਵੀ ਉਹਨੇ ਪੁੱਛਿਆ ਕਹਿੰਦਾ ਤੁਸੀਂ ਐਂ ਕਿਉਂ ਕਿਹਾ ਕਹਿੰਦਾ ਜੇ ਚੰਗੇ ਲੋਕ ਉੱਜੜਨਗੇ ਭਾਵ ਕਿਤੇ ਹੋਰਾਂ ਥਾਵਾਂ 'ਤੇ ਜਾਣਗੇ ਤਾਂ ਇਹ ਹੋਰਾਂ ਨੂੰ ਵੀ ਚੰਗੇ ਕਰਨਗੇ ਜੇ ਮਾੜੇ ਉੱਜੜਗੇ ਇਹਨਾਂ ਨੇ ਤਾਂ ਖਲਾਰਾ ਹੀ ਪਾਉਣਾ ਅਤੇ ਉਹਦੀ ਇਗਜ਼ਾਮਪਲ ਅੱਜ ਆਪਣੇ ਸਾਹਮਣੇ ਬਹੁਤ ਤੁਰੀਆਂ ਫਿਰਦੀਆਂ ਜੀ ਬਾਕੀ ਇੱਕ ਰਿਕੁਐਸਟ ਹੋਰ ਆ ਸਾਡੀ ਟੀਮ ਵੱਲੋਂ ਜੀ ਕਿ ਆਹ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ ਕਿਉਂਕਿ ਇਹੋ ਜਿਹੇ ਬਸ਼ਰਮ ਟੱਬਰ ਨੂੰ ਜਨਤਕ ਕੀਤਾ ਜਾ ਸਕੇ ਜੀ ਲੋਕਾਂ ਦੇ ਵਿੱਚ ਦੀਨ ਦੁਨੀਆ ਦੇ ਵਿੱਚ ਸੋ ਸਾਰੇ ਜਾਣੇ ਇੱਕ ਆਪਦੇ ਆਪ ਦੇ ਨਾਲ ਪ੍ਰੋਮਿਸ ਕਰੋਗੇ ਤੁਸੀਂ ਵਟਸਐਪ ਗਰੁੱਪਾਂ ਦੇ ਵਿੱਚ ਜਾਂ ਹੋਰ ਜਿੱਥੇ ਵੀ ਸ਼ੇਅਰ ਕਰ ਸਕਦੇ ਹੋ ਉਹਨੂੰ ਸ਼ੇਅਰ ਜ਼ਰੂਰ ਕਰੋ